सत श्री अकाल जी, प्रोग्राम कनेडियन गलबात विच थोड़ा स्वागत है। असीं अज कनेडियन लाइफ दे मसलियां बारे, जिहड़े भारतीय लोकां नूं दो चार होने पैंदे, उन्हां बारे गलबात करांगे। इस प्रोग्राम मेरे साथ दे रहे सरदार कुलजीत सिंह जी पठल। पठल साहब जी, थोड़ा स्वागत है जी प्रोग्राम विच। सत श्री अकाल सारे दर्शकां ते स्रोतां नूं मेरे वल्लों प्यार भरी सत श्री अकाल। ते मैनूं इत्थे सदन दा सारी टीम दा, विजन पंजाब वालेयां दा भी धन्नवाद जिन्होंने मैनूं इस चर्चा दे विच सद्दिया। ते बड़ा माण महसूस आ कि अज मैं कौर सिंह सिद्धू उन्हां दे नाल कनेडियन गलबात प्रोग्राम दे अधीन इन्हां दे नाल आ। जिवें इन्हां ने दस्सिया वा बई असीं अज चलंत मसलियां दे उत्ते जिहड़े भारती लोकां दे दरपेश आउंदे आ जां पंजाबियां दे दरपेश आउंदे आ, स्पैशली खास तौर ते जिहड़े असीं कनेडा दे विच वसदे आ, असीं फोकस करांगे उन्हां नूं ते उन्हां मसलियां नूं, तां जो असीं अपनी सारी कम्यूनिटी नूं, सारे लोकां नूं जागृत कर सकीए। ते कौर सिंह सिद्धू उन्हां ने जिवें दस्सिया ते अज दे चलंत मसलियां दे विचों जिवें पहलां भी कई वारी असीं इह इत्थे चर्चा भी कर चुके हाँ नैशनल मीडिया ते इंटरनैशनल मीडिया दे उत्ते कि कोविड पर साडी जिम्मेदारी बन जाती है कि असीं इस मसले नूं आपदे तौर ते अपने भाईचारे दे विच उस तरीके दे नाल विचारीए, उस तरीके दे नाल गलबात करिए, तां जो असीं एक वधिया संदेश सारी ही कैटेगरीज़ नूं, चाहे वह बिजनेस नाल संबंधित आ, चाहे धार्मिक तौर पर संबंधित आ, चाहे वह समाजिक ऑर्गेनाइजेशनां दे नाल आ, चाहे वह साडे बजुर्ग ने, चाहे वह साडे बच्चे ने, स्टूडेंट ने, असीं उन्हां नूं मुखातब हो सकीए ते एक वधिया तौर तरीके उन्हां नूं दस सकीए, तां जो असीं इस महामारी दे नाल वधिया तरीके नाल लड़ सकीए। कोविड की गल की है, कोविड जी वही महामारी है, पर ये जो वेखन वाली गल हैगी है जी भी जो साडे समाज की गल आउंदी है भारतीय लोगों की, पंजाबियों की खास करके, तो कितने ना कि जिहड़ा हैगा साडे ते जिहड़ी हैगी नोटिसेबल ये चीज़ आउंदी है बई मैं ग्राउंडां च भी जाना शामी आपदे आप सारी असीं जिहड़ा ग्रोसरी खरीदते हैं, फार्मेसी जाने जां हस्पताल होर थां चैक करते हैं, तो जिहड़े हैगा गवर्नमेंट वालों जिहड़ी हदायतां दित्तियां गईयां 2 मीटर वालियां कनेडा विच, उन्हां दी जिहड़ी हैगी है भी इन्नी सैपरेशन होनी चाहीदी है मिनीमम एक दूसरे तो, वो कितें ना कितें अवज्ञा हुंदी है। जदों तुसीं वेखदे हो फॉर एग्जाम्पल जब तुसीं ग्राउंड जाने हो तो तुसीं वेखदे हो बई जिहड़ा हैगा उत्थे जिहड़े खिडारी आ कल्ले उह नहीं लागे, जिहड़े दर्शक आ वह भी एक दूजे नाल बिल्कुल जुड़ के बैठे हुए ने, एक को दूजे को मूँह के मूँह नेड़े करके गल्लां कर रहे हैं, जिहड़ियां कि असीं अवॉइड कर सकते हैं, गल दूरों भी की जा सकती है। खास करके सानू चाहिए बई सानू जिहड़ियां साडे साइंसदानां ने ते गवर्नमेंट ने सानू हदायतां दित्तियां ने जिहदे विच हाथ धोना, मास्क पाउणा, जे तुसीं जस्ट फर्ज करो तुसीं बस जाने हो जां स्टोर ते जाणा तां उहदे च मास्क पाउणा, जिथे डिस्टेंस नहीं मेनटेन बना के रखी जा सकदी वो सानू मेरा ख्याल अडाप्ट कर लेनी चाहिए। थोनू किवें लगता भी असं कुछ ना कुछ बिहाइंड आ उन्हां चों? देखो सिद्धू साहब, इस महामारी के दौरान जिहड़े जिंदगी दे तौर तरीके आ जी वह काफ़ी बदलने पैणगे। बिल्कुल, क्योंकि यह अज जां कल की खेड नहीं है जी। इस महामारी ने कई सालों के तक साडे नाल ते साडी आउण वाली नसल नूं इहने अफैक्ट करना वा जी। सो जिहड़ी साडियां कोशिशां नेगियां जी ओह बड़ियां ही महत्वपूर्ण ते इंपोर्टेंट बनदियां ने कि इस समें दे दौरान असीं इस चीज़ दे नाल लड़ना किवें आ हाँ जी, ते मैसेज की देना वा तां जो असीं जल्दी तो जल्दी इस कोविड महामारी तो बाहर निकल सकीए। ते दूसरा जिवें तुसीं खेड मैदानां दी गल कीती हैगी आ, वाकई यह नौजवान पीढ़ी दे नाल जुड़िया होया एक विशा वा, क्योंकि जिवें मैं पहला कहा सी बजुर्गां हरेक खिते नूं इस चीज़ ने प्रभावित किया वा हाँ, चाहे वह खेडां ने चाहे वह साडी समाजिक लाइफ आ। तो खेडां दे विच अक्सर नौजवान आ जिहड़े वह खेडण जांदे आ, ते क्योंकि पिछले 5-7 महीने तो असीं देखदे आ कि नौजवानां दे विच कोई जिहड़ी खेडां दी प्रवृत्ति आ जां उस चीज़ नूं रोक लग गई सीगी, ते हुण उह जांदे आ खेडदे आ, बिल्कुल अनकरेज करना बनता वा भी साडी यंग जनरेशन आ जिहड़ी ओह इस पासे नूं जावे, क्योंकि खेड मैदान आ जिहड़े ओह कल्ली तंदरुस्ती नहीं एक वधिया शख्सियत बनाउण दे विच भी इहनां दा रोल हमेशा रहा वा। सो पर अज साडी कोशिश बनदी आ नौजवानां दे तौर ते भी जिहड़े खिडारी उत्थे खेडण जांदे आ जां उहनां दे मापे जिहड़े उहनां नूं उत्थे खेडण भेजदे आ, असीं किस तरीके दीआं जिहड़ीआं इंस्ट्रक्शन आ
ਉਹ ਸਿਹਤ ਸੰਸਥਾਵਾਂ ਨੂੰ ਮੁੱਖ ਰੱਖ ਕੇ ਸਰਕਾਰਾਂ ਨੂੰ ਮੁੱਖ ਰੱਖ ਕੇ ਜਿਹੜਾ ਉਹ ਸਾਨੂੰ ਕਹਿੰਦੀਆਂ ਨੇਗੀਆਂ ਉਹਨਾਂ ਨੂੰ ਅਸੀਂ ਫਾਲੋ ਕਰੀਏ ਤੇ ਆਪਦੇ ਤੌਰ ਤੇ ਵੀ ਕਈ ਵਾਰੀ ਇਹ ਨਹੀਂ ਹੁੰਦਾ ਵੀ ਸਿਹਤ ਸੰਸਥਾਵਾਂ ਜਾਂ ਡਾਕਟਰ ਸਾਨੂੰ ਉਹ ਗੱਲਾਂ ਕਹਿੰਦੇ ਆ ਕਈ ਵਾਰੀ ਅਸੀਂ ਆਪਦੇ ਤੌਰ ਤੇ ਵੀ ਉਹ ਚੀਜ਼ਾਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਜਿਨ੍ਹਾਂ ਦੇ ਨਾਲ ਅਸੀਂ ਖੁਦ ਸੁਰੱਖਿਅਤ ਰਹਿ ਸਕੀਏ ਤੇ ਦੂਸਰਿਆਂ ਨੂੰ ਵੀ ਸੁਰੱਖਿਅਤ ਰੱਖ ਸਕੀਏ ਸੋ ਉਹ ਸਾਡੀ ਜ਼ਿੰਮੇਵਾਰੀ ਆ ਸਾਡਾ ਫਰਜ਼ ਆ ਵੀ ਅਸੀਂ ਉਸ ਤਰੀਕੇ ਨਾਲ ਖੇਡ ਮੈਦਾਨਾਂ ਦੇ ਵਿੱਚ ਜਾਂ ਉਹਨਾਂ ਗਤੀਵਿਧੀਆਂ ਦੇ ਵਿੱਚ ਅਸੀਂ ਉਹਨਾਂ ਨੂੰ ਕੋਆਪਰੇਟ ਵੀ ਕਰੀਏ ਜੀ ਉਹਨਾਂ ਨੂੰ ਸੁਜੈਸਟ ਵੀ ਕਰੀਏ ਤੇ ਜਿੱਥੇ ਸਾਡਾ ਫਰਜ਼ ਬਣਦਾ ਵਾ ਵੀ ਅਸੀਂ ਉਹਨਾਂ ਨੂੰ ਕ੍ਰਿਟੀਸਾਈਜ਼ ਕਰੀਏ ਕਈ ਵਾਰੀ ਤੁਹਾਨੂੰ ਇਹੋ ਜਿਹੇ ਸੱਜਣ ਮਿਲ ਜਾਂਦੇ ਆ ਜਿਨ੍ਹਾਂ ਨੂੰ ਕ੍ਰਿਟੀਸਾਈਜ਼ ਕਰਨਾ ਬਣਦਾ ਵਾ ਹੈਲਥੀ ਵੇ ਨਾਲ ਤੇ ਚਾਹੇ ਉਹ ਉਹਨਾਂ ਨੂੰ ਥੋੜਾ ਬਹੁਤਾ ਮਾੜਾ ਵੀ ਲੱਗੇ ਪਰ ਉਹ ਕ੍ਰਿਟੀਸਿਜ਼ਮ ਆ ਜਿਹੜਾ ਅਸੀਂ ਆਪਦੇ ਲਈ ਨਹੀਂ ਪਰ ਇੱਕ ਵਾਰ ਕਈ ਵਾਰ ਇਹ ਡਰ ਬਣਿਆ ਹੁੰਦਾ ਜੀ ਵੀ ਜਿਹੜਾ ਕ੍ਰਿਟੀਸਿਜ਼ਮ ਆ ਕਈ ਵਾਰ ਜਿਹੜੇ ਹੈਗਾ ਜਿਹਨੂੰ ਤੁਸੀਂ ਕੁਛ ਦੱਸਣਾ ਚਾਹੁੰਦੇ ਹੋ ਉਹਨੂੰ ਪੋਜ਼ਿਟਿਵ ਤਰੀਕੇ ਨਾਲ ਨਹੀਂ ਲੈਂਦਾ ਉਹ ਇਹ ਮਹਿਸੂਸ ਕਰਦਾ ਵੀ ਜਿਸ ਤਰ੍ਹਾਂ ਇਹ ਮੇਰੇ ਵਿੱਚ ਕੋਈ ਕਮੀ ਲੱਭ ਰਿਹਾ ਗਾ ਇਨਸਾਨ ਹਾਲਾਂਕਿ ਮੈਂ ਸਮਝਦਾ ਜੀ ਜਿਹੜੇ ਪੁਰਾਣੇ ਕੈਨੇਡੀਅਨ ਅਸੀਂ ਚਿਰ ਦੇ ਆਏ ਹੋਏ ਹਾਂ ਉੱਥੋਂ ਅਸੀਂ ਜਿਹੜਾ ਕੈਨੇਡੀਅਨ ਜ਼ਿੰਦਗੀ 'ਚ ਜ਼ਿਆਦਾ ਸਿਮੀਲੇਟ ਹੋਏ ਹਾਂ ਜ਼ਿਆਦਾ ਘੁਲ ਮਿਲੇ ਹਾਂ ਨਵਿਆਂ ਨੂੰ ਜਿਹੜਾ ਹੈਗਾ ਜੀ ਉਹਨਾਂ ਮੌਕਾ ਨਹੀਂ ਮਿਲਿਆ ਜਿਉਂ ਜਿਉਂ ਉਹ ਨਵੇਂ ਕਾਰੋਬਾਰ ਸ਼ੁਰੂ ਕਰਨਗੇ ਜ਼ਿੰਦਗੀ 'ਚ ਵਿਚਰਨਗੇ ਨਵੇਂ ਥਾਈਂ ਜਾਬਾਂ ਕਰਨਗੇ ਗੌਰਮੈਂਟ ਜਾਬ 'ਚ ਲੈਣਗੇ ਹੋਰ ਉਹਨਾਂ ਨੂੰ ਵੀ ਇਹ ਤਜ਼ਰਬਿਆਂ ਦਾ ਮੌਕਾ ਮਿਲੇਗਾ ਉਹਨਾਂ ਨੂੰ ਅਜੇ ਉਹ ਤਜ਼ਰਬਿਆਂ ਦਾ ਮੌਕਾ ਨਹੀਂ ਮਿਲਿਆ ਪਰ ਇੱਕ ਗੱਲ ਤੁਹਾਡੀ ਗੱਲ ਬਹੁਤ ਇੰਪੋਰਟੈਂਟ ਹੈ ਜੀ ਵੀ ਉਹਨਾਂ ਨੂੰ ਜੇ ਅਸੀਂ ਕੋਈ ਗੱਲ ਜਾਂ ਪੁਰਾਣੇ ਜਿਹੜੇ ਵੀ ਉਹਨਾਂ ਨੂੰ ਕਹਿੰਦੇ ਨੇ ਦੱਸਦੇ ਨੇ ਉਹਨਾਂ ਨੂੰ ਗੁੱਸਾ ਮਨਾਉਣ ਦੀ ਬਜਾਏ ਖੁੱਲ੍ਹੇ ਦਿਲ ਨਾਲ ਉਹ ਗੱਲ ਬਾਰੇ ਸੋਚਣ ਜ਼ਰੂਰ ਚਾਹੀਦਾ ਵੀ ਇਹ ਗੱਲ ਕਹਿਣ ਦੇ ਪਿੱਛੇ ਇਹ ਮਤਲਬ ਇਨਸਾਨ ਦਾ ਕੋਈ ਨਾ ਕੋਈ ਮਕਸਦ ਪੋਜ਼ਿਟਿਵ ਹੀ ਹੋਊ ਕੋਈ ਮੇਰੇ 'ਚ ਕੁਝ ਕੱਢਣ ਨਹੀਂ ਹੁੰਦਾ ਬਿਲਕੁਲ ਸਿੱਧੂ ਸਾਹਿਬ ਇਹ ਗੱਲ ਬੜੀ ਢੁੱਕਦੀ ਆ ਅਤੇ ਵਾਜਬ ਵੀ ਆ ਇਹ ਨੇਚਰ ਹੁੰਦੀ ਆ ਹਿਊਮਨ ਨੇਚਰ ਆ ਅਤੇ ਕਈਆਂ ਨੇ ਉਹਨਾਂ ਨੇ ਪੋਜ਼ਿਟਿਵ ਲੈਣਾ ਹੁੰਦਾ ਅਤੇ ਕਈਆਂ ਨੇ ਨੈਗੇਟਿਵ ਲੈਣਾ ਹੁੰਦਾ ਖੈਰ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਬਹੁਤਾ ਧਿਆਨ ਨਹੀਂ ਰੱਖਣਾ ਚਾਹੀਦਾ ਜਿੱਥੇ ਜਿਹੜੀ ਚੀਜ਼ ਬਣਦੀ ਆ ਅਤੇ ਜਿਹੜੀ ਸਾਡੇ ਆਉਣ ਵਾਲੀ ਨਸਲ ਨਾਲ ਸੰਬੰਧਿਤ ਆ ਸਾਡੇ ਨਾਲ ਸੰਬੰਧਿਤ ਆ ਸਾਡੇ ਦੇਸ਼ ਨਾਲ ਸੰਬੰਧਿਤ ਆ ਅਤੇ ਸਾਰੀ ਦੁਨੀਆ ਦੇ ਨਾਲ ਸੰਬੰਧਿਤ ਲਾਈਫ 'ਤੇ ਇੰਪੈਕਟ ਪਾਉਂਦੀ ਲਾਈਫ 'ਤੇ ਇੰਪੈਕਟ ਪਾਉਂਦੀ ਆ ਸੋ ਜ਼ਰੂਰੀ ਆ ਅਸੀਂ ਉਹਨੂੰ ਠੋਕ ਵਜਾ ਕੇ ਕਹਿ ਸਕੀਏ ਅਤੇ ਆਪਦਾ ਫਰਜ਼ ਨਿਭਾ ਕੇ ਕਹਿ ਸਕੀਏ ਹਾਂ ਜਿੱਥੇ ਤੁਹਾਨੂੰ ਕ੍ਰਿਟੀਸਿਜ਼ਮ ਦਾ ਕਿਹਾ ਵਾ ਕਈ ਵਾਰੀ ਅਸੀਂ ਉਹਨਾਂ ਗਰੁੱਪਾਂ ਦੇ ਵਿੱਚ ਦੇਖਦੇ ਹਾਂ ਅਤੇ ਜਾਂ ਉਹਨਾਂ ਜਗ੍ਹਾ ਦੇ ਉੱਤੇ ਦੇਖਦੇ ਹਾਂ ਜਿੱਥੇ ਬਹੁ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਜਿਹੜੇ ਅਵੱਗਿਆ ਕਰਦੇ ਆ ਅਤੇ ਇਹਨਾਂ ਚੀਜ਼ਾਂ ਨੂੰ ਮੰਨਦੇ ਨਹੀਂ ਸੋ ਹਰੇਕ ਸਿਟੀਜ਼ਨ ਦੀ ਡਿਊਟੀ ਆ ਉਹ ਕੋਈ ਵੀ ਹੋਵੇ ਅਤੇ ਉਹ ਸੰਬੰਧਿਤ ਮਹਿਕਮੇ ਨੂੰ ਸੰਬੰਧਿਤ ਆਰਗੇਨਾਈਜੇਸ਼ਨ ਨੂੰ ਅਤੇ ਇੱਥੇ ਸਾਰਿਆਂ ਦੇ ਆਪਾਂ ਨੂੰ ਪਤਾ ਵਾ ਫੋਨ ਨੰਬਰ ਨੇ ਕੰਟੈਕਟ ਨੇ ਅਤੇ ਕੋਸ਼ਿਸ਼ ਕਰੋ ਬਈ ਅਸੀਂ ਉਹਨਾਂ ਨੂੰ ਦੱਸ ਸਕੀਏ ਤਾਂ ਜੋ ਜਿਹੜੀ ਆਉਣ ਵਾਲੇ ਭਵਿੱਖ ਦੇ ਵਿੱਚ ਉਹੋ ਜਿਹੀਆਂ ਗਲਤੀਆਂ ਅਤੇ ਜਾਂ ਉਹੋ ਜਿਹੀਆਂ ਚੀਜ਼ਾਂ ਨਾ ਹੋ ਸਕਣ ਅਤੇ ਸਾਰੇ ਬੰਦੇ ਆ ਜਿਹੜੇ ਉਹ ਆਪਣੇ ਖੇਡ ਮੈਦਾਨਾਂ ਦੇ ਵਿੱਚ ਖੇਡਾਂ ਦੇ ਤੌਰ 'ਤੇ ਅਤੇ ਦਰਸ਼ਕ ਦੇ ਤੌਰ 'ਤੇ ਅਤੇ ਉਹ ਆਪਦੀ ਲਾਈਫ ਨੂੰ ਜਿਹੜੀ ਹੈਗੀ ਉਹ ਇੰਜੋਏ ਤੁਸੀਂ ਪਟਲ ਸਾਹਿਬ ਬਹੁਤ ਵਧੀਆ ਸ਼ਬਦ ਵਰਤਿਆ ਅਵੱਗਿਆ ਦਾ ਵੀ ਅਵੱਗਿਆ ਕਰਦੇ ਆ ਅਵੱਗਿਆ ਜੇ ਅਸੀਂ ਵੇਖੀਏ ਤਾਂ ਅਕਸਰ ਜਿਹੜਾ ਹੈਗਾ ਨੋਟਿਸ ਕਰੀਏ ਤਾਂ ਬਹੁਤ ਸਾਰੇ ਥਾਂ ਹੁੰਦੀ ਹੈ ਜਿੱਥੇ ਕੋਵਿਡ ਵਾਲੀ ਅਸੀਂ ਡਿਸਕਸ ਕੀਤੀ ਆ ਗੌਰਮੈਂਟ ਦੀਆਂ ਹਦਾਇਤਾਂ ਨੇ ਅਸੀਂ ਅਵੱਗਿਆ ਨਾ ਕਰੀਏ ਕਾਨੂੰਨ ਮੰਨੀਏ ਉਹਦੇ ਨਾਲ ਸਮਾਜਿਕ ਜ਼ਿੰਦਗੀ ਦੇ ਜਿਹੜੇ ਹੋਰ ਜਿੱਥੇ ਵੀ ਸਾਡਾ ਵਾਹ ਵਾਸਤਾ ਪੈਂਦਾ ਭਾਰਤੀ ਲੋਕਾਂ ਦਾ ਅਸੀਂ ਉੱਥੇ ਵੀ ਨੋਟ ਕਰਦੇ ਹਾਂ ਜਿਸ ਤਰ੍ਹਾਂ ਫਰਜ਼ ਕਰੋ ਬੱਸ 'ਚ ਜਾਂਦੇ ਹਾਂ ਬੱਸ ਜਾਂਦੇ ਮੈਂ ਅਕਸਰ ਹੀ ਵੇਖਿਆ ਗਾ ਵੀ ਜਿਹੜਾ ਹੈਗਾ ਇਸ ਫੇਸਬੁੱਕ 'ਤੇ ਵੀ ਇਹ ਗੱਲਾਂ ਆਉਂਦੀਆਂ ਨੇ ਵੀ ਲੋਕ ਬੜੀ ਉੱਚੀ ਪੰਜਾਬੀ 'ਚ ਗੱਲਾਂ ਕਰਦੇ ਜਦੋਂ ਕਿ ਬਾਕੀ ਦੀਆਂ ਸਵਾਰੀਆਂ ਵੀ ਡਿਸਟਰਬ ਹੁੰਦੀਆਂ ਨੇ ਉਹ ਬੈਠੀਆਂ ਨੇ ਉਸ ਜਿਹੜੀ ਹੈਗੀ ਕਾਲ ਨੂੰ ਛੋਟਾ ਵੀ ਕੀਤਾ ਜਾ ਸਕਦਾ ਜੀ ਇੰਪੋਰਟੈਂਟ ਕਾਲ ਹੋ ਸਕਦੀ ਹੈ ਇਹ ਨਹੀਂ ਹੈਗਾ ਤੁਹਾਨੂੰ ਲੈਣੀ ਤੁਸੀਂ ਲੈ ਸਕਦੇ ਹੋ ਪਰ ਇਹ ਹੈਗਾ ਵੀ ਡਿਸਕਸ਼ਨ ਜਿਹੜੇ ਹੈਗੇ ਸਾਰੇ ਬੱਸ ਦੇ ਜਿਹੜੇ ਹੈਗੇ ਆ ਜਿੰਨਾ ਵੀ ਘੰਟਾ ਉਹਦਾ ਟਰੈਵਲਿੰਗ ਟਾਈਮ ਸੀ ਸਾਰੇ ਦੌਰਾਨ ਕੋਈ ਚੱਲਣੀ ਜ਼ਰੂਰੀ ਨਹੀਂ ਫਿਰ ਹੋਰ ਵੇਖਿਆ ਗਿਆ ਜੀ ਜਿਸ ਤਰ੍ਹਾਂ ਬੱਸ 'ਤੇ ਲੋਕ ਅਡੀਕ ਰਹੇ ਨੇਗੇ ਬੱਸ ਨੂੰ ਆ ਰਹੇ ਹਾਂ ਸਵਾਰੀਆਂ ਤਾਂ ਜਿਹੜੇ ਹੈਗੇ ਨੇਗੇ ਸਾਡੇ ਕੁਛ ਬੰਦੇ ਜਿਹੜੇ ਇਹਨਾਂ ਬੈਂਚਾਂ 'ਤੇ ਜਿਹੜੇ ਗੌਰਮੈਂਟ ਨੇ ਲਾਏ ਹੋਏ ਨੇ ਵੀ ਜਿਹੜੇ ਸਵਾਰੀਆਂ ਖਾਤਰ ਨੇਗੇ ਉਹ ਤਾਂ ਕਿ ਅਡੀਕ ਸਕਣ ਉਹਨਾਂ 'ਤੇ ਬੈਠੇ ਹੁੰਦੇ ਆ ਅਤੇ ਜੇ ਕੋਈ ਹੋਰ ਕੈਨੇਡੀਅਨ ਲੋਕ ਖੜ੍ਹੇ ਨੇ ਅਡੀਕ ਰਹੇ ਨੇ ਉਹ ਵੀ ਬੱਸ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਵੀ ਇਹ ਵੀ ਸਾਡੇ ਵਾਂਗੂ ਸਾਥੋਂ ਪਹਿਲਾਂ ਆ ਕੇ ਬੈਠ ਗਏ ਹੋਣਗੇ ਬੱਸ ਅਡੀਕ ਰਹੇ ਨੇਗੇ ਪਰ ਜਦੋਂ ਫੈਕਟ ਇਹ ਹੁੰਦਾ ਬਈ ਜਿਹੜੇ ਅਸਲੀ ਅਡੀਕਦੇ ਹੁੰਦੇ ਆ ਉਹ ਜਦੋਂ ਬੱਸ ਆ ਕੇ ਰੁਕਦੀ ਉਹਦੇ 'ਤੇ ਚੜ੍ਹ ਜਾਂਦੇ ਨੇ ਮੁਸਾਫਰ ਬਣ ਜਾਂਦੇ ਨੇ ਅਤੇ ਜਿਹੜੇ ਵੈਸੇ ਹੀ ਆਰਾਮ ਕਰ ਰਹੇ ਹੁੰਦੇ ਆ ਉਹ ਲਗਾਤਾਰ ਉੱਥੇ ਬੈਠੇ ਰਹਿੰਦੇ ਆ
ਇਹਦਾ ਮਤਲਬ ਇਹ ਵੀ ਨਹੀਂ ਹੈਗਾ ਜੀ ਵੀ ਉਹ ਬੈਂਚ ਵੀ ਵਰਤਣੇ ਹੀ ਨਹੀਂ। ਫਰਜ਼ ਕਰੋ ਕਿਸੇ ਨੂੰ ਕੋਈ ਜ਼ਰੂਰਤ ਹੈਗੀ, ਥਕਾਵਟ ਹੋ ਗਈ ਹੈ, ਕੋਈ ਬਜ਼ੁਰਗ ਹੈ, ਕਿਸੇ ਨੂੰ ਹਾਰਟ ਅਟੈਕ ਦੀ ਜਾਂ ਕੋਈ ਹੋਰ ਆ, ਉਹਨੂੰ ਆਰਾਮ ਦੀ ਜ਼ਰੂਰਤ ਆ, ਬਿਲਕੁਲ ਉਹਨੂੰ ਵਰਤਣਾ ਚਾਹੀਦਾ। ਪਰ ਉਹਦਾ ਅਬਿਊਜ ਨਹੀਂ ਹੋਣਾ ਚਾਹੀਦਾ ਸਿਚੁਏਸ਼ਨ ਦਾ। ਮਤਲਬ ਜਿਹੜਾ ਅਸੀਂ ਨੋਟਿਸ ਕਰ ਰਹੇ ਹਾਂ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੋਂ ਅਸੀਂ ਬਚ ਸਕਦੇ ਹਾਂ, ਜਿਨ੍ਹਾਂ ਨਾਲ ਸਾਡਾ ਇਮੇਜ ਜਿਹੜਾ ਹੈ ਕਮਿਊਨਿਟੀ ਤੌਰ 'ਤੇ ਕੋਈ ਵਧੀਆ ਨਹੀਂ ਜਾਂਦਾ ਗਾ, ਜਦੋਂ ਮੁੱਖ ਧਾਰਾ ਵਿੱਚ ਉਹ ਗੱਲਾਂ ਜਾਂਦੀਆਂ ਨੇ, ਉਹਨਾਂ ਤੋਂ ਸਾਨੂੰ ਜ਼ਰੂਰ ਬਚਣ ਦੀ ਲੋੜ ਹੈ ਅਤੇ ਸਾਨੂੰ ਸਹਿਯੋਗ ਦੇਣ ਦੀ ਲੋੜ ਆ, ਕਾਨੂੰਨ ਨੂੰ ਵੀ, ਕਮਿਊਨਿਟੀ ਨੂੰ ਵੀ, ਸਮਾਜ ਨੂੰ ਵੀ, ਅਤੇ ਸਾਨੂੰ ਸਮਝਣ ਦੀ ਲੋੜ ਹੈਗੀ ਹੈ। ਅਸੀਂ ਇੱਕ ਨਵੇਂ ਦੇਸ਼ ਵਿੱਚ ਆਏ ਹਾਂ ਜਿੱਥੇ ਕਲਚਰ ਵੀ ਨਵਾਂ ਗਾ, ਜਿੱਥੋਂ ਦੀ ਲੈਂਗੁਏਜ ਵੀ ਨਵੀਂ ਆ, ਜਿਹੜਾ ਹੈ ਗਲੀਆਂ ਦੇ ਜਿਹੜਾ ਹੈਗਾ ਉਹ ਨਾਂ ਨਵੇਂ ਨੇ, ਜਿਹੜੇ ਇੱਥੋਂ ਦੇ ਬਿਜ਼ਨਸ ਨੇ ਉਹਦੇ ਨਾਂ ਨਵੇਂ ਨੇ, ਲੋਕਾਂ ਦੇ ਨਾਂ ਨਵੇਂ ਨੇ, ਲੋਕਾਂ ਦੇ ਰੰਗ ਵੱਖਰੇ ਨੇ, ਲੋਕਾਂ ਦਾ ਧਰਮ ਵੱਖਰਾ। ਸੋ ਸਾਨੂੰ ਜਿਹੜਾ ਓਪਨ ਮਾਇੰਡ ਨਾਲ ਇਹ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਵੀ ਅਸੀਂ ਜਿੱਥੇ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਉੱਥੇ ਸਿੱਖਣ ਵਾਲਾ ਕੰਮ ਵੀ ਆਪਣਾ ਲਗਾਤਾਰ ਜਾਰੀ ਰੱਖੀਏ, ਤਾਂ ਕਿ ਕਮਿਊਨਿਟੀ ਤੌਰ 'ਤੇ ਜਿਹੜਾ ਸਾਡਾ ਇੱਕ ਇਮੇਜ, ਜਿੱਥੇ ਹਾਰਡ ਵਰਕਰ ਦਾ ਪੰਜਾਬੀਆਂ ਨੇ, ਹਿੰਦੁਸਤਾਨੀ ਲੋਕਾਂ ਨੇ ਬਣਾਇਆ ਹੋਇਆ, ਈਵਨ ਪਾਕਿਸਤਾਨੀ ਲੋਕਾਂ ਨੇ, ਬੰਗਲਾਦੇਸ਼ ਦੇ, ਚਾਈਨੀਜ਼ ਲੋਕਾਂ, ਸਾਰਿਆਂ ਦਾ ਇਹ ਜਿਹੜਾ ਹੈਗਾ ਇਮੀਗ੍ਰੈਂਟ ਦਾ ਇੱਕ ਕੈਨੇਡਾ ਪੱਧਰ 'ਤੇ ਇਹ ਇਮੇਜ ਬਣਿਆ ਹੋਇਆ ਵੀ ਇਹ ਬੜੇ ਹਾਰਡ ਵਰਕਿੰਗ ਜਿਹੜੇ ਲੋਕ ਨੇਗੇ। ਇਹ ਫੈਕਟ ਵੀ ਹੈ ਜੀ, ਅਸੀਂ 50 ਘੰਟੇ ਕੰਮ ਕਰਨਾ ਕੋਈ ਖਾਸ ਨਹੀਂ ਸਮਝਦੇ, ਦੋ ਜਾਬਾਂ ਕਰਨੀਆਂ ਵੀ ਖਾਸ ਨਹੀਂ ਸਮਝਦੇ। ਉਹਦੇ ਨਾਲ ਨਾਲ ਅਸੀਂ ਕਿਤੇ ਨਾ ਕਿਤੇ ਇਸ ਗੱਲੋਂ ਜ਼ਰੂਰ ਅਵੇਸਲੇ ਹੋ ਜਾਂਦੇ ਹਾਂ ਵੀ ਜਿਹੜੀਆਂ ਕੈਨੇਡੀਅਨ ਵੈਲਿਊਜ਼ ਨੇ ਜਾਂ ਮੈਨਰਸ ਨੇਗੀਆਂ, ਉਹ ਸਾਨੂੰ ਅਡਾਪਟ ਜ਼ਰੂਰ ਕਰਨੇ ਚਾਹੀਦੇ ਨੇਗੇ, ਖਾਸ ਕਰਕੇ ਜਿਹੜੇ ਕਲਚਰ ਬੇਸ। ਬਿਲਕੁਲ ਸਿੱਧੂ ਸਾਹਿਬ, ਇਹ ਇਕੱਲਾ ਆਪਣਾ ਇਸ ਸਮੇਂ ਦੇ ਦੌਰਾਨ ਚੱਲਦਾ ਮਸਲਾ ਨਹੀਂ, ਇਹ ਪਿਛਲੇ ਕਈ ਸਾਲਾਂ ਤੋਂ ਉੱਭਰਦਾ ਮਸਲਾ ਆਪਣੇ ਕਮਿਊਨਿਟੀ ਦਾ ਰਿਹਾ ਵਾ। ਅਤੇ ਮੈਂ ਇਹ ਨਹੀਂ ਕਹਿੰਦਾ ਵੀ ਫੋਕਸ ਕਰਕੇ ਵੀ ਸਿਰਫ ਆਪਣਾ ਕਮਿਊਨਿਟੀ ਹੀ ਹੈਗੀ ਆ, ਜਿਹੜੇ ਵੀ ਸੱਜਣ ਇੱਕ ਪੁਰਾਣਾ ਕਲਚਰ ਛੱਡ ਕੇ ਆਉਂਦੇ ਹੈਗੇ ਆ, ਹਾਂਜੀ, ਇਹ ਕੁਦਰਤੀ ਤੌਰ 'ਤੇ ਇੱਕ ਨਵਾਂ ਅਡਾਪਟ ਕਰਨ ਟਾਈਮ, ਉਹਨਾਂ ਨੂੰ ਨਵਾਂ ਅਡੋਪਟ ਕਰਨ ਨੂੰ ਟਾਈਮ ਲੱਗਦਾ। ਪਰ ਉਹਦੇ ਵਿੱਚ ਫਿਰ ਮੈਂ ਦੁਬਾਰਾ ਤੋਂ ਇਹ ਗੱਲ ਕਹੂੰਗਾ, ਮੈਂ ਇਹਨੂੰ ਜੋੜੂੰਗਾ ਅੱਜ ਦੇ ਵਿਸ਼ੇ ਦੇ ਨਾਲ ਹੀ। ਹਾਂਜੀ, ਜਿਵੇਂ ਹੁਣ ਸਾਨੂੰ ਦੱਸਿਆ ਹੋਇਆ ਵਾ ਵੀ ਆਪਾਂ ਪਬਲਿਕ ਪਲੇਸਾਂ ਦੇ ਉੱਤੇ ਘੱਟ ਤੋਂ ਘੱਟ ਜਾਈਏ, ਹਾਂਜੀ, ਜਾਂ ਜਦੋਂ ਅਸੀਂ ਜ਼ਰੂਰਤ ਸਮਝਦੇ ਹਾਂ ਜੀ ਉਦੋਂ ਹੀ ਜਾਈਏ ਜੀ, ਅਤੇ ਚਾਹੇ ਉਹ ਬੱਸ ਸਰਵਿਸ ਹੋਵੇ, ਚਾਹੇ ਉਹ ਬੈਠਣ ਵਾਲੀਆਂ ਜਗ੍ਹਾ ਹੋਣ ਜੀ, ਚਾਹੇ ਉਹ ਪਾਰਕ ਹੋਣ, ਬਿਲਕੁਲ, ਤੇ ਜਦੋਂ ਵੀ ਅਸੀਂ ਕੋਈ ਉਹੋ ਜਿਹੀ ਜਗ੍ਹਾ ਲੱਭੀਏ ਬੈਠਣ ਨੂੰ, ਹਾਂਜੀ, ਜਾਂ ਇੱਕ ਦੂਸਰੇ ਨਾਲ ਗੱਲਬਾਤ ਕਰਨ ਨੂੰ, ਹਾਂਜੀ, ਅਸੀਂ ਉਹੋ ਜਿਹੀ ਜਗ੍ਹਾ ਦੇਖੀਏ ਫਿਜ਼ੀਕਲੀ ਜਿੱਥੇ ਅਸੀਂ ਕਿਸੇ ਹੋਰ ਨੂੰ ਡਿਸਟਰਬ ਨਾ ਕਰੀਏ, ਇੰਟਰਫੀਅਰ ਨਾ ਕਰੀਏ, ਕਿਸੇ ਹੋਰ ਦੀ ਲਾਈਫ ਇੰਟਰਫੀਅਰ ਨਾ ਕਰਦੇ ਹੋਈਏ। ਸੋ ਉਹ ਗੱਲ ਅੱਜ ਦੇ ਸਮੇਂ ਨਾਲ ਵੀ ਢੁਕਦੀ ਹੈ ਜੀ, ਤੇ ਕਿਉਂਕਿ ਅਸੀਂ ਸਹਿਯੋਗ ਦੇ ਰਹੇ ਹਾਂ ਉਹਦੇ ਨਾਲ, ਹਾਂਜੀ, ਸਾਰੇ ਸਮਾਜ ਨੂੰ, ਹਾਂਜੀ। ਤੇ ਦੂਸਰੀ ਗੱਲ ਜਿਵੇਂ ਕਿਹਾ ਸੀ ਵੀ ਐਜੂਕੇਟ ਕਰਨਾ, ਉਹ ਠੀਕ ਆ, ਬੱਚਿਆਂ ਦਾ ਵੀ ਫਰਜ਼ ਆ ਆਪਦੇ ਬਜ਼ੁਰਗਾਂ ਨੂੰ ਐਜੂਕੇਟ ਕਰਨਾ, ਹਾਂਜੀ, ਸਾਥੀਆਂ ਦਾ ਫਰਜ਼ ਆ ਆਪਦੇ ਸਾਥੀਆਂ ਨੂੰ ਐਜੂਕੇਟ ਕਰਨਾ, ਹਾਂਜੀ, ਤੇ ਉਹਦੇ ਨਾਲ ਕੋਲੈਬੋਰੇਟਿਵਲੀ ਜਦੋਂ ਅਸੀਂ ਦੇਖਦੇ ਹਾਂ ਘਰ ਤੋਂ ਸਟਾਰਟ ਹੁੰਦੀ ਹੈ, ਹਾਂ ਬਿਲਕੁਲ ਜੀ ਬਿਲਕੁਲ, ਇਹ ਘਰ ਤੋਂ ਸਟਾਰਟ ਹੋ ਕੇ ਤੇ ਬਾਹਰ ਫਿਰ ਆਪਾਂ ਉਹਨੂੰ ਜਿਹੜੇ ਐਕਸੀਕਿਊਟ ਕਰਦੇ ਹਾਂ, ਬਿਲਕੁਲ, ਹਾਂ, ਸੋ ਘਰੋਂ ਹੀ ਆਪਾਂ ਨੂੰ ਜਿਹੜੀ ਐਜੂਕੇਸ਼ਨ ਆ ਉਹ ਦੱਸਣੀ ਚਾਹੀਦੀ ਆ ਆਪਦੇ ਮਾਪਿਆਂ ਨੂੰ। ਬਹੁਤ ਵਧੀਆ ਪੁਆਇੰਟ ਹੈ ਜੀ ਪੱਠਾ ਸਾਹਿਬ, ਤੁਸੀਂ ਕਿਹਾ ਵੀ ਘਰ ਤੋਂ ਜਿਹੜੀ ਸਿੱਖਿਆ ਚੱਲਣੀ ਚਾਹੀਦੀ ਆ, ਜਿਨ੍ਹਾਂ ਕੋਲ ਪਰਿਵਾਰ ਆਉਂਦੇ ਨੇ, ਚਾਹੇ ਤੁਹਾਡੇ ਮਾਂ ਪਿਓ ਆਏ, ਭੈਣ ਭਰਾ ਆਏ, ਉਹ ਪਰਿਵਾਰ ਦੀ ਇਹ ਜ਼ਿੰਮੇਵਾਰੀ ਬਣਦੀ ਆ ਵੀ ਉਹਨਾਂ ਨੂੰ ਇਹ ਵੀ ਦੱਸਣਾ ਵੀ ਇੱਥੇ ਸੜਕ ਦੇ ਕਿਹੜੇ ਪਾਸੇ ਚੱਲਣਾ, ਬਿਲਕੁਲ, ਜਿਹੜੇ ਹੈਗੇ ਜਿਹੜੀਆਂ ਸਾਈਡ ਵਾਕਸ ਜਿਹੜੇ ਜਿੱਥੇ ਨਾ ਹੋਣ ਤਾਂ ਉੱਥੇ ਤੁਸੀਂ ਸੜਕ ਦਾ ਕਿਹੜਾ ਪਾਰਟ ਵਰਤ ਸਕਦੇ ਹੋ, ਅਤੇ ਨਹੀਂ ਤਾਂ ਜਿਹੜੇ ਸਾਈਡ ਵਾਕ ਤੁਹਾਡੀ ਖਾਤਰ ਰਿਜ਼ਰਵਡ ਆ। ਅਤੇ ਸੈਕਿੰਡਲੀ ਇਹ ਵੀ ਚਾਹੀਦਾ ਵੀ ਜਿਸ ਤਰ੍ਹਾਂ ਮਤਲਬ ਸਾਈਕਲ ਜਿਹੜੇ ਲਿਆਉਂਦੇ ਆ ਉਹਨਾਂ ਨੂੰ ਵੀ ਇਹ ਦੱਸਣਾ ਜ਼ਰੂਰੀ ਆ ਵੀ ਜਿਹੜੇ ਸਾਈਡ ਵਾਕ 'ਤੇ ਜਿਹੜੀ ਹੈਗੀ ਹੈ ਕੋਰੀਡੋਰ ਬਣੀ ਹੋਈ ਉਹ ਜਿਹੜੇ ਵਾਕਰ ਦੇ ਨੇ ਉਹਨਾਂ ਖਾਤਰ ਪ੍ਰਾਇਰਟੀ ਆ, ਠੀਕ ਹੈ ਜੀ। ਅਤੇ ਦੂਸਰੇ ਨੰਬਰ 'ਤੇ ਤੁਸੀਂ ਜਿਹੜੀ ਸੜਕ ਦੇ ਜਿਹੜੇ ਹੈਗੇ ਸੱਜੇ ਪਾਸੇ ਬਿਲਕੁਲ ਕਰਬ ਦੇ ਨੇੜੇ ਜਿਹੜਾ 2 ਫੁੱਟ ਦੇ ਕਰੀਬ ਆਪਦਾ ਸਾਈਕਲ ਚਲਾ ਸਕਦੇ ਹੋ, ਚਲਾਉਣਾ ਚਾਹੀਦਾ। ਪਟਨਾ ਸਾਹਿਬ, ਆਪਾਂ ਇਸ ਪ੍ਰੋਗਰਾਮ 'ਚ ਹੁਣ ਛੋਟੀ ਜਿਹੀ ਇੱਕ ਬ੍ਰੇਕ ਲੈ ਲਈਏ, ਉਸ ਤੋਂ ਬਾਅਦ ਦਰਸ਼ਕੋ ਇਹ ਛੋਟੀ ਬ੍ਰੇਕ ਤੋਂ ਬਾਅਦ ਅਸੀਂ ਦੁਬਾਰਾ ਸ਼ਾਮਿਲ ਹੋਵਾਂਗੇ ਅਤੇ ਤੁਸੀਂ ਸਾਡੇ ਨਾਲ ਲਗਾਤਾਰ ਜੁੜੇ ਰਹਿਣਾ। ਬ੍ਰੇਕ ਤੋਂ ਬਾਅਦ ਤੁਹਾਡਾ ਦੁਬਾਰਾ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ। ਪਟਨਾ ਸਾਹਿਬ, ਅਸੀਂ ਗੱਲ ਕਰ ਰਹੇ ਸਾਂ ਵੀ ਜਿਹੜਾ ਹੈਗਾ ਵਾਕਵੇ 'ਤੇ ਜਦੋਂ ਜਿਹੜਾ ਹੈਗਾ ਖਾਸ ਕਰਕੇ ਨਵੇਂ ਬੰਦਿਆਂ ਬਾਰੇ ਜਾਂ ਹੋਰਾਂ ਬਾਰੇ ਜਾਂ ਸਾਡੇ ਆਮ ਭਾਈਚਾਰੇ ਬਾਰੇ, ਅਤੇ ਉਹਦੇ ਵਿੱਚ ਜਿਹੜੀਆਂ ਹੋਰ ਸਮੱਸਿਆਵਾਂ ਨੇ, ਉੱਥੇ ਇੱਦਾਂ ਦੀ ਸਮੱਸਿਆ ਵੀ ਹੈ ਵੀ ਅਸੀਂ ਕਰਾਊਡ 'ਚ ਜਾਂਦੇ ਹਾਂ ਅਤੇ ਜਿਹੜਾ ਹੈਗਾ ਅਸੀਂ ਹੋਰਾਂ ਖਾਤਰ ਅਸੁਵਿਧਾ ਨਾਮ ਪੈਦਾ ਕਰੀਏ, ਸੋ ਇਸ ਨੂੰ ਮੱਦੇਨਜ਼ਰ ਰੱਖਦੇ ਤੁਸੀਂ ਕੀ ਕਹਿਣਾ ਚਾਹੋਗੇ?
सिद्धू साहब, यह जिहड़ी मसला हैगा यह नवां नहीं हैगा, यह काफ़ी पुराना वा। तुसीं भी विचरदे रहे हो ते मैं भी अपना, चाहे वह अपने खेड मैदान ने, चाहे वह स्टोर ने, चाहे वाकवे ने गे, ते सब तो वधिया गल तां इह हैगी है भी मैं देखदा वां रोज़ अपने बजुर्गों नूं। हाँ जी, ते ओह मॉर्निंग वाक ईवनिंग वाक करन जांदे आ, जिहड़ी कि एक बड़ी जरूरी ते वधिया भी लगदा हैगा। बहुत चंगी गल। ते दूसरा इह आ भी बच्चे भी उहनां दे नाल हुंदे आ। हाँ जी, ते पर कोशिश असीं इह करिए ਬਈ ਉਹਦੇ ਨਾਲ ਨਾਲ ਜਦੋਂ ਅਸੀਂ ਇਹਨਾਂ ਚੀਜ਼ਾਂ ਦੇ ਨਾਲ ਆਪਦੀ ਲਾਈਫ ਨੂੰ ਐਂਟਰਟੇਨ ਕਰਦੇ ਹਾਂ ਜੀ, ਤਾਂ ਅਸੀਂ ਜਿਹੜੇ ਦੂਸਰੇ ਨਾਗਰਿਕ ਆ, ਹਾਂਜੀ, ਉਹਨਾਂ ਦੇ ਜਿਹੜੇ ਹੱਕ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਹਕੂਕ ਨੇਗੇ ਉਹਨਾਂ ਨੂੰ ਵੀ ਅਸੀਂ ਮੱਦੇਨਜ਼ਰ ਰੱਖੀਏ ਵੀ ਅਸੀਂ ਆਪਦੀ ਲਾਈਫ ਵੀ ਐਂਟਰਟੇਨ ਕਰੀਏ ਅਤੇ ਅਸੀਂ ਕਿਸੇ ਹੋਰ ਨੂੰ ਤਕਲੀਫ ਬਣਾ ਦਈਏ। ਬਿਲਕੁਲ ਜੀ। ਅਤੇ ਉਹਦੇ ਵਿੱਚ ਹੁਣ ਸਿੰਪਲੀ ਹੈਗਾ ਵਾ ਵੀ ਜਿਹੜਾ ਵਾਕਵੇ ਆ ਉਹ ਤੁਰਨ ਵਾਲਿਆਂ ਲਈ ਆ, ਹੈ ਨਾ। ਹਾਂਜੀ, ਅਤੇ ਨਾ ਕਿ ਖੜ ਕੇ ਫੋਨ ਕਰਨ ਲਈ ਜਾਂ ਖੜ ਕੇ ਗੱਲਾਂ ਕਰਨ। ਹਾਂਜੀ, ਨਾ ਕਿ ਖੜ ਕੇ ਗੱਲਾਂ ਕਰਨ ਲਈ ਜੀ। ਅਤੇ ਉਹ ਜੇ ਤੁਸੀਂ ਕਰਨਾ ਤੁਸੀਂ ਸਾਈਡ 'ਤੇ ਹੋ ਕੇ ਕਰ ਸਕਦੇ ਹੋ, ਅਤੇ ਵਾਕਵੇ ਆ ਜਿਹੜਾ ਉਹ ਤੁਰਨ ਵਾਲਿਆਂ ਦੇ ਲਈ ਆਪਾਂ ਖੁੱਲ੍ਹਾ ਰੱਖੀਏ, ਹੈ ਨਾ। ਬਿਲਕੁਲ ਬਿਲਕੁਲ। ਅਤੇ ਹੁਣ ਮੈਂ ਤੁਹਾਨੂੰ ਦੂਸਰੀ ਐਗਜ਼ਾਮਪਲ ਦਊਂਗਾ, ਤੁਸੀਂ ਵੀ ਦੇਖਦੇ ਰਹੇ ਹੋ। ਹਾਂਜੀ, ਟਰੈਕ ਦੇ ਵਿੱਚ ਆਪਾਂ ਜਾਂਦੇ ਹਾਂ, ਹਾਂਜੀ, ਪਹਿਲਾਂ ਕਿੰਨੇ ਸਾਲ ਆ। ਹਾਂਜੀ, ਉਦੋਂ ਤੋਂ ਵੀ ਮੈਂ ਦੇਖਦਾ ਸੀ, ਅੱਜ ਤੋਂ 20-25 ਸਾਲ ਪਹਿਲਾਂ, ਹਾਂਜੀ, ਬਈ ਟਰੈਕ ਦੇ ਵਿੱਚ ਵੀ ਲੋਕ ਜਿਹੜੇ ਸੀ ਉਹ 4-5 ਸਾਈਕਲ ਇਕੱਠੇ ਕਰਕੇ, ਹਾਂਜੀ, ਉਹਨਾਂ ਨੇ ਸਾਈਕਲ ਚਲਾਉਣੇ। ਹਾਂਜੀ, ਉਹਦੇ ਵਿੱਚ ਜਿਹੜੇ ਬੱਚੇ ਐਥਲੀਟ ਆ, ਹਾਂਜੀ, ਉਹਨਾਂ ਨੂੰ ਪ੍ਰੋਬਲਮ ਆਉਣੀ। ਹਾਂਜੀ, ਤੇ ਜਿਹੜੇ ਦੂਸਰੇ ਕੋਈ ਹੋਰ ਖੇਡਣ ਵਾਲੇ ਆ, ਹਾਂਜੀ, ਉਹਨਾਂ ਨੂੰ, ਕਿਉਂਕਿ ਦੇਖੋ ਜਿਹੜਾ ਟਰੈਕ ਆ ਜਾਂ ਖੇਡ ਮੈਦਾਨ ਆ ਉਹ ਖੇਡਣ ਦੇ ਲਈ ਜਾਂ ਉਸ ਯੂਜ਼ ਲਈ ਬਣੇ ਹੋਏ ਆ। ਪਟਸਰ ਸਾਹਿਬ, ਤੁਸੀਂ ਬਹੁਤ ਵਧੀਆ ਨਵਾਂ ਇਸ਼ੂ ਲਿਆਂਦਾ, ਕਰਾਊਡਿੰਗ, ਮੈਂ ਇਹਨੂੰ ਕਰਾਊਡਿੰਗ ਕਹਾਂਗਾ। ਹਾਂਜੀ ਹਾਂਜੀ, ਬਈ ਇਹ ਬਿਲਕੁਲ ਠੀਕ ਆ, ਟਰੈਕ 'ਤੇ ਜਿਹੜੇ ਹੈਗੇ ਆ ਇਕੱਠਿਆਂ ਨੇ ਸਾਈਕਲ, ਟਰੈਕ ਦੇ ਜੇ 5-6 ਲੇਨਾਂ ਨੇ ਸਾਰੀਆਂ ਕਵਰ ਕਰ ਲੈਣੀਆਂ, ਜਾਂ ਇਕੱਠਿਆਂ ਨੇ ਤੁਰਨਾ, ਜਿਹੜੀਆਂ ਹੈਗੀਆਂ 8-10 ਬੰਦਿਆਂ ਦਾ ਗਰੁੱਪ ਬਣ ਕੇ, ਜਾਂ ਨੌਜਵਾਨਾਂ ਦਾ ਗਰੁੱਪ ਬਣ ਕੇ, ਜਾਂ ਔਰਤਾਂ ਦਾ ਗਰੁੱਪ ਬਣ ਕੇ, ਉਹਦੇ ਨਾਲ ਇਹ ਹੈਗਾ ਵੀ ਟਰੈਕ ਦਾ ਜਿਹੜਾ ਹੈਗਾ ਸਾਰਾ ਪਾਰਟ ਅਸੀਂ ਇੱਕ ਤਰ੍ਹਾਂ ਨਾਲ ਕਬਜ਼ਾ ਹੋ ਗਿਆ, ਰੋਕ ਲਿਆ, ਅਤੇ ਜਿਨ੍ਹਾਂ ਨੇ ਹੋਰ ਟਰੈਕ ਵਰਤਣਾ ਸੀਗਾ ਉਹਨਾਂ ਨੂੰ ਫਿਰ ਚੰਗਾ ਨਹੀਂ ਲੱਗਦਾ ਗਾ। ਹਾਂਜੀ, ਕੋਈ ਸਾਨੂੰ ਟਰੈਕ ਵਰਤਣ ਤੋਂ ਨਹੀਂ ਰੋਕਦਾ ਵੀ ਤੁਸੀਂ ਨਾ ਵਰਤੋ, ਸਾਡਾ ਬਰਾਬਰ ਹੱਕ, ਅਸੀਂ ਵੀ ਟੈਕਸ ਪੇ ਕਰ ਦੇਵਾਂਗੇ, ਅਸੀਂ ਵੀ ਇੱਥੋਂ ਦੇ ਸਿਟੀਜ਼ਨ ਹਾਂ ਜਾਂ ਇੱਥੋਂ ਦੇ ਪਰਮਾਨੈਂਟ ਰੈਜੀਡੈਂਟ ਹਾਂ। ਅਤੇ ਪਰ ਜਿਹੜਾ ਹੈਗਾ ਇਹ ਨਹੀਂ ਹੈਗਾ ਵੀ ਅਸੀਂ ਟਰੈਕ ਨੂੰ ਇਸ ਤਰੀਕੇ ਨਾਲ ਵਰਤ ਗਏ ਬਈ ਤਾਂ ਕਿ ਜਿਹੜੇ ਬਾਕੀ ਦਾ ਉੱਥੇ ਆਏ ਹੋਏ ਨੇਗੇ ਆਪਣੀ ਇੰਟਰਟੇਨਮੈਂਟ ਜਾਂ ਇੰਜੋਏ ਕਰਨ ਜਾਂ ਈਵਨਿੰਗ ਸਪੈਂਡ ਕਰਨ, ਉਹਨਾਂ ਨੂੰ ਅਸੀਂ ਕੋਈ ਪ੍ਰੋਬਲਮ ਨਾ ਦੇਈਏ। ਉਹਦੇ ਵਿੱਚੋਂ ਦੇਖੋ ਸਿੱਧੂ ਸਾਹਿਬ, ਛੋਟੇ ਛੋਟੇ ਰੂਲ ਨੇਗੇ ਜਿਹੜੇ ਸਾਡੇ ਯੰਗਸਟਰ ਜਾਂ ਯੂਨੀਵਰਸਿਟੀ ਸਟੂਡੈਂਟ ਜਾਂ ਜਿਹੜੇ ਪੁਰਾਣੇ ਖਿਡਾਰੀ ਨੇ ਉਹ ਦੱਸ ਸਕਦੇ ਨੇਗੇ ਜੀ। ਤੇ ਆਪਾਂ ਨੈਚੁਰਲੀ ਆਪਾਂ ਦੇਖਦੇ ਰਹੇ ਹਾਂ ਵੀ ਜਿਹੜੀਆਂ ਇਨਰ ਲੇਨਸ ਹੁੰਦੀਆਂ ਹੈਗੀਆਂ, ਹਾਂਜੀ, ਉਹ ਸਲੋ ਮੂਵਿੰਗ ਜਿਨ੍ਹਾਂ ਨੇ ਤੁਰਨਾ ਹੁੰਦਾ ਉਹ ਹੁੰਦਾ, ਹੈ ਨਾ, ਤੇ ਉਹ ਤੋਂ ਬਾਅਦ ਜਿਉਂ ਜਿਉਂ ਲੇਨਸ ਵੱਧਦੀਆਂ ਨੇਗੀਆਂ ਤੇ ਉਹਨਾਂ ਨੂੰ ਐਥਲੀਟ ਯੂਜ਼ ਕਰ ਸਕਣ, ਹੈ ਨਾ। ਤੇ ਉਹਦੇ ਵਿੱਚ ਸਮਾਂ ਤੇ ਲੰਘਦੇ ਕਰਦੇ ਅਸੀਂ ਬੱਚਿਆਂ ਨੂੰ ਉਹਦੇ ਵਿੱਚ ਉਤਸ਼ਾਹਿਤ ਵੀ ਕਰਦੇ ਰਹੇ ਹਾਂ ਵੀ ਜੇ ਕੋਈ ਭੱਜਦੇ ਹੁੰਦੇ ਸੀ ਜਾਂ ਖੇਡਦੇ ਹੁੰਦੇ ਸੀ, ਸਾਡਾ ਫਰਜ਼ ਬਣਦਾ ਵਾ ਵੀ ਉਹਨਾਂ ਨੂੰ ਉਤਸ਼ਾਹਿਤ ਵੀ ਕਰਨਾ ਵੀ ਤੁਸੀਂ ਹੋਰ ਵਧੀਆ ਤਰੀਕੇ ਨਾਲ ਖੇਡੋ ਤੇ ਜਾਂ ਉਸ ਤਰੀਕੇ ਨਾਲ ਕਰੋ। ਉਹਦੇ ਨਾਲ ਇਹ ਲੱਗੂਗਾ ਵੀ ਅਸੀਂ ਇੱਕੋ ਹੀ ਪਾਰਟ ਹਾਂ, ਇੱਕੋ ਹੀ ਉੱਥੋਂ ਦੇ ਵਸਨੀਕ ਆ, ਇੱਕੋ ਹੀ ਸਿਟੀਜ਼ਨ ਆ, ਤੇ ਇੱਕ ਦੂਜੇ ਨਾਲ ਕੋਲੈਬੋਰੇਟ ਕਰਕੇ ਨਾ ਕਿ ਅਬਸਟ੍ਰੈਕਸ਼ਨ ਦੇ ਕੇ ਅਸੀਂ ਲਾਈਫ ਨੂੰ ਇੰਜੋਏ ਵੀ ਕਰਦੇ ਹਾਂ। ਬਹੁਤ ਵਧੀਆ, ਉਸ ਤਰੀਕੇ ਨਾਲ ਸਾਨੂੰ ਇਹ ਚੀਜ਼ਾਂ ਯੂਜ਼ ਕਰਨੀਆਂ, ਅਸੀਂ ਮਤਲਬ ਚੈਲੰਜ ਨਾ ਬਣੀਏ। ਬਿਲਕੁਲ, ਜਿਵੇਂ ਗਰਾਊਂਡ ਵਰਤਣੇ ਆ ਜਾਂ ਹੋਰ ਕਾਮਨ ਜਿਵੇਂ ਪਾਰਕਿੰਗ ਲਾਟ ਵੀ ਵਰਤਣੀ ਆ, ਹੁਣ ਜਿਹੜਾ ਹੈਗਾ ਇਹ ਵੀ ਜਿਹੜਾ ਫੇਸਬੁੱਕ 'ਤੇ ਕਾਮੈਂਟ ਆ ਰਹੇ ਨੇਗੇ, ਮਤਲਬ ਸਾਡੇ ਜਿਹੜੇ ਹੈਗੇ ਨੌਜਵਾਨ ਖਾਸ ਕਰਕੇ ਮੁੰਡੇ, ਹਾਂਜੀ, ਕਿਉਂਕਿ ਮੈਂ ਬੇਟੀਆਂ 'ਤੇ ਉਹ ਗੱਲ ਲਾਗੂ ਨਹੀਂ ਹੁੰਦੀ ਜੋ ਮੁੰਡੇ ਕਰਦੇ ਨੇ, ਬਈ ਉਹ ਜਿਹੜੇ ਹੈਗੇ ਆਉਂਦੇ ਨੇ ਬੜੇ, ਉਹਨਾਂ ਨੂੰ ਚਾਅ ਆ ਨਵੇਂ ਦੇਸ਼ 'ਚ ਆਉਣ ਦਾ, ਹੋਣਾ ਵੀ ਚਾਹੀਦਾ, ਜ਼ਿੰਦਗੀ 'ਤੇ ਬਹੁਤ ਸੋਹਣੇ ਦੇਸ਼ 'ਚ ਤੁਸੀਂ ਐਂ ਜੀ ਆਇਆਂ ਨੂੰ, ਤੁਹਾਡਾ ਇਹ ਫਿਊਚਰ ਆ, ਤੁਹਾਡਾ ਇਹ ਦੇਸ਼ ਹੈਗਾ ਹੁਣ, ਹਾਂਜੀ ਹਾਂਜੀ, ਠੀਕ ਆ, ਪੁਰਾਣਾ ਤੁਹਾਡਾ ਵੱਖਰਾ ਸੀ, ਹੁਣ ਇਹ ਨਵਾਂ ਤੁਹਾਡਾ ਇੱਥੋਂ ਸ਼ੁਰੂ ਹੋ ਗਿਆ। ਉਸੇ 'ਚ ਟਾਇਰ ਬੜਾ ਕਮਾਉਂਦੇ ਆ ਜੀ, ਪਾਰਕਿੰਗ ਲਾਟ 'ਚ ਧੂੰਆਂ ਕੱਢ ਦਿੰਦੇ ਨੇਗੇ, ਅਤੇ ਜਿਹੜਾ ਹੈ ਆਸੇ ਪਾਸੇ ਮਤਲਬ ਚੀਕਾਂ ਪੈਂਦੀਆਂ ਨੇ ਗੱਡੀ ਦੀਆਂ, ਅਤੇ ਵੇਖ ਕੇ ਲੋਕ ਖੜ੍ਹੇ ਹੋ ਜਾਂਦੇ ਨੇਗੇ ਕਈ ਵਾਰ, ਤਾਂ ਇਸ ਹੱਦ ਤੱਕ ਵੀ ਜਿਹੜਾ ਹੈਗਾ ਵੇਖਣ ਵਾਲੀ ਗੱਲ ਹੈਗੀ ਹੈਗੀ ਵੀ ਕਈ ਵਾਰ ਇੱਕ ਤੋਂ ਵੱਧ ਟਾਇਰ ਘੁਮਾਉਣ ਲੱਗ ਜਾਂਦੇ ਨੇ, ਪਾਰਕਿੰਗ ਲਾਟ ਛੋਟੀ ਹੁੰਦੀ ਹੈ ਅਤੇ ਐਕਸੀਡੈਂਟ ਹੋਣ ਤੱਕ ਕੰਮ ਚੱਲਿਆ ਜਾਂਦਾ। ਸਿੱਧੂ ਸਾਹਿਬ, ਇਹਦੇ ਵਿੱਚ ਇਹ ਆ ਵੀ ਦੇਖੋ ਇਹ ਜਿਹੜੀਆਂ ਚੀਜ਼ਾਂ ਨੇਗੀਆਂ ਉਹ ਹਰੇਕ ਕਮਿਊਨਿਟੀ ਦੇ ਵਿੱਚ ਹੈਗੀਆਂ ਵਾ ਜੀ, ਪਰ ਇੱਥੇ ਦੱਸਣਾ ਵੀ ਬਣਦਾ ਇਹ ਸੋਚ ਆ ਜੀ, ਜਦੋਂ ਵੀ ਘੱਟ ਗਿਣਤੀਆਂ ਜਾਂ ਵਿਜ਼ੀਬਲ ਕਮਿਊਨਿਟੀਜ਼ ਉਹੋ ਜਿਹੀ ਗੱਲ ਕਰਦੀਆਂ ਜੀ, ਤਾਂ ਉਹ ਮੀਡੀਆ ਦੇ ਵਿੱਚ ਆਉਣਾ
ਤੇ ਉਹ ਉਹਦੀ ਨਵੀਂ ਲੁੱਕ ਦੇਣਾ ਤੇ ਉਹ ਨੈਚੁਰਲ ਹੋ ਜਾਂਦਾ ਵਾ। ਹਾਂਜੀ, ਸੋ ਸਾਡੀ ਕੋਸ਼ਿਸ਼ ਹਮੇਸ਼ਾ ਰਹਿੰਦੀ ਆ ਸਮਾਜਿਕ ਤੌਰ ਤੇ ਵੀ ਅਸੀਂ ਆਪਦੇ ਬੱਚਿਆਂ ਨੂੰ ਇਹ ਸਮਝਾਈਏ ਵੀ ਇਹ ਚੀਜ਼ਾਂ ਜਾਇਜ਼ ਨਹੀਂ ਹੈਗੀਆਂ ਤੇ ਇਹ ਇਕੱਲੇ ਤੁਹਾਨੂੰ ਹੀ ਨਹੀਂ ਰਿਫਲੈਕਟ ਕਰਦੀਆਂ ਜੀ, ਇਹ ਪੂਰੇ ਸਮਾਜ ਨੂੰ ਰਿਫਲੈਕਟ ਕਰਦੀਆਂ ਨੇ ਤੇ ਉਹਦੇ ਨਾਲ ਜਿਹੜਾ ਸਾਡਾ ਇੱਕ ਇੰਪ੍ਰੈਸ਼ਨ ਬਣਦਾ ਜੀ। ਬਿਲਕੁਲ, ਉਹਦੇ ਨਾਲ ਸਾਡਾ ਅਕਸ ਆ ਜਿਹੜਾ ਉਹ ਧੁੰਦਲਾ ਹੁੰਦਾ ਵਾ। ਤੇ ਦੂਸਰਾ ਇਹ ਗੱਲ ਹੈਗਾ ਵੀ ਜਿਹੜੇ ਨੌਜਵਾਨ ਆ ਅਸੀਂ ਚਾਹੁੰਦੇ ਹਾਂ ਵੀ ਉਹ ਆਪਦਾ ਭਵਿੱਖ ਆ ਜਿਹੜਾ ਉਹ, ਇਹ ਦੇਸ਼ ਬੜਾ ਸੋਹਣਾ ਦੇਸ਼ ਆ, ਬਹੁਤ ਵਧੀਆ ਜੀ, ਦੁਨੀਆ ਦੇ ਮਲਟੀਕਲਚਰਲ ਦੇਸ਼ਾਂ ਦੇ ਵਿੱਚ ਸਭ ਤੋਂ ਜਿਹੜਾ ਨੰਬਰਦਾਰੀ ਆ ਬਿਲਕੁਲ ਉਹ ਕੈਨੇਡਾ ਦੀ ਆਉਂਦੀ ਆ ਤੇ ਅਸੀਂ ਇਹ ਦੇਸ਼ ਚੁਣਿਆ ਵਾ ਜੀ। ਸਭ ਤੋਂ ਪਹਿਲਾਂ ਜਿਹੜੇ ਸਾਡੇ ਬਜ਼ੁਰਗ ਸੀ ਉਹਨਾਂ ਨੇ ਚੁਣਿਆ 100 ਸਾਲ ਪਹਿਲਾਂ, ਬਿਲਕੁਲ, ਤੇ ਉਹਨਾਂ ਨੇ ਬੜੀ ਮਿਹਨਤ ਦੇ ਨਾਲ ਇਹਨੂੰ ਬਣਾਇਆ, ਬੜੇ ਰਾਹ ਪੱਧਰੇ ਕਰਕੇ ਤੇ ਸਾਡੇ ਲਈ, ਮੈਂ ਇਹ ਕਹੂੰਗਾ ਬਣਾਇਆ ਵੀ ਆ ਤੇ ਸਾਡੇ ਲਈ ਸੌਖਾ ਕੀਤਾ ਬਿਲਕੁਲ ਸਿੱਧੂ ਸਾਹਿਬ। ਹਾਂਜੀ, ਤੇ ਅਸੀਂ ਆ ਕੇ ਆਪਣੀ ਇਸ ਜ਼ਿੰਦਗੀ ਨੂੰ ਬੜਾ ਇੰਜੋਏ ਕਰ ਰਹੇ ਹਾਂ ਤੇ ਮਾਣ ਰਹੇ ਹਾਂ ਤੇ ਤਰੱਕੀ ਵੀ ਕਰ ਰਹੇ ਹਾਂ ਜੀ। ਤੇ ਸਾਡੀ ਕੋਸ਼ਿਸ਼ ਆ ਜਿਹੜੀ ਆਉਣ ਵਾਲੇ ਬੱਚਿਆਂ ਨੂੰ ਇਹ ਚਾਹੀਦੀ ਹੈਗੀ ਆ, ਬਿਲਕੁਲ, ਉਹਨਾਂ ਨੂੰ ਉਹਨਾਂ ਦਾ ਇਤਿਹਾਸ ਵੀ ਦੱਸਣਾ ਵੀ ਕਿਵੇਂ ਇਹਨੂੰ ਬਣਾਉਣਾ ਵਾ, ਬਿਲਕੁਲ, ਕਿਵੇਂ ਇਹਦੇ ਵਿੱਚ ਆਪਦਾ ਰੋਲ ਪਲੇ ਕਰਨਾ ਵਾ ਜੇ, ਕਿਵੇਂ ਇੱਕ ਤੁਸੀਂ ਜਿਹੜੀ ਸਟਰੋਂਗ ਆ ਤੇ ਮਜ਼ਬੂਤ ਕੜੀ ਬਣਨਾ ਵਾ ਇਸ ਮੁਲਕ ਦੀ, ਨਾ ਕਿ ਇਸ ਮੁਲਕ ਦੀ ਕੜੀ ਨੂੰ ਕਿਸੇ ਨੂੰ ਤੋੜਨਾ ਵਾ, ਬਿਲਕੁਲ। ਸੋ ਉਹਦੇ ਵਿੱਚ ਕੋਸ਼ਿਸ਼ ਇਹ ਆ ਵੀ ਐਜੂਕੇਸ਼ਨ ਦੇ ਜ਼ਰੀਏ ਜਿਹੜੀਆਂ ਸਾਡੀਆਂ ਸਮਾਜਿਕ ਆਰਗੇਨਾਈਜੇਸ਼ਨ ਹੈਗੀਆਂ, ਧਾਰਮਿਕ ਆਰਗੇਨਾਈਜੇਸ਼ਨ ਆ, ਉਹਨਾਂ ਦਾ ਵੀ ਫਰਜ਼ ਬਣਦਾ ਵਾ, ਬਿਲਕੁਲ, ਅਸੀਂ ਟਾਈਮ ਟੂ ਟਾਈਮ ਸਮੇਂ ਤੋਂ ਸਮੇਂ ਉਹੋ ਜਿਹੇ ਵਿਸ਼ਿਆਂ ਦੇ ਉੱਤੇ ਸੈਮੀਨਾਰ ਲਾ ਕੇ ਲਿਖਣ ਵਾਲਿਆਂ ਦਾ ਜਿਹੜੇ ਮੀਡੀਆ ਦੇ ਨਾਲ ਸੰਬੰਧਿਤ ਲੋਕ ਨੇ ਉਹ ਬੜੇ ਅਸਾਰੂ ਤਰੀਕੇ ਦੇ ਨਾਲ ਇਸ ਗੱਲ ਨੂੰ ਮੂਹਰੇ ਲੈ ਕੇ ਆਉਣ ਵੀ ਇਹਨਾਂ ਚੀਜ਼ਾਂ ਦੇ ਨਾਲ ਜਿਹੜਾ ਤੁਹਾਡਾ ਭਵਿੱਖ ਆ ਉਹ ਤਾਂ ਧੁੰਦਲਾ ਹੈਗਾ ਹੀ ਹੈਗਾ, ਉਹ ਬਣਨਾ ਨਹੀਂ ਹੈ ਤੇ, ਪਰ ਤੁਸੀਂ ਉਹਦੇ ਨਾਲ ਪੂਰੇ ਸਮਾਜ ਨੂੰ ਵੀ ਜਿਹੜਾ ਹੈਗਾ ਵਾ ਉਹਨਾਂ ਦਾ ਖਰਾਬ। ਤੁਸੀਂ ਬੜੀ ਵਧੀਆ ਗੱਲ ਕੀਤੀ ਜੀ ਅਸਿਮੀਲੇਸ਼ਨ ਦੀ, ਸਮਾਜਿਕ ਤੌਰ 'ਤੇ ਅਸਿਮੀਲੇਸ਼ਨ ਦੀ। ਪ੍ਰੋਫੈਸਰ ਸਾਹਿਬ, ਛੋਟੀ ਜਿਹੀ ਬ੍ਰੇਕ ਲੈ ਲਈਏ, ਦਰਸ਼ਕੋ ਮਿਲਦੇ ਹਾਂ ਤੁਹਾਨੂੰ ਇਸ ਬ੍ਰੇਕ ਤੋਂ ਬਾਅਦ। ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਬ੍ਰੇਕ ਤੋਂ ਪਹਿਲਾਂ ਅਸੀਂ ਡਿਸਕਸ ਕਰ ਰਹੇ ਸਾਂ ਵੀ ਜਿਹੜੇ ਸਟੂਡੈਂਟਸ ਆ ਉਹ ਜਿਹੜੇ ਉਹਨਾਂ ਨੂੰ ਬੈਰੀਅਰਸ ਕਿਹੜੇ ਕਿਹੜੇ ਨੇਗੇ, ਅਸੀਂ ਲੈਂਗੁਏਜ ਦੀ ਗੱਲ ਕੀਤੀ, ਕਲਚਰ ਦੀ ਜਾਂ ਹੋਰ ਬੈਰੀਅਰ ਸਮਾਜਿਕ ਤੌਰ 'ਤੇ। ਬਿਲਕੁਲ ਸਿੱਧੂ ਸਾਹਿਬ, ਜਦੋਂ ਆਪਾਂ ਲੈਂਗੁਏਜ 'ਤੇ ਆਉਂਦੇ ਹਾਂ, ਮੈਂ ਜ਼ਿਕਰ ਕਰ ਰਿਹਾ ਸੀਗਾ ਤੁਹਾਨੂੰ ਇੰਗਲਿਸ਼ ਦਾ ਅਤੇ ਜਾਂ ਆਪਣੀਆਂ ਲੈਂਗੁਏਜ ਦਾ ਜੀ, ਅਸੀਂ ਉਹ ਕਰ ਲਈ ਅਤੇ ਉਹਦੇ ਵਿੱਚ ਇਹ ਸੀਗਾ ਵੀ ਉਹਦੇ ਵਿੱਚ ਮੈਂ ਐਡ ਕਰੂੰਗਾ ਵੀ ਉਹ ਪ੍ਰੋਬਲਮ ਸਾਨੂੰ ਵੀ ਆਈਆਂ ਸੀਗੀਆਂ ਜੀ, ਅਤੇ ਪਰ ਅਸੀਂ ਉਹਨਾਂ ਨੂੰ ਸਿੱਖ ਕੇ ਅਸੀਂ ਸਿੱਖਿਆ। ਹਾਂਜੀ, ਅਸੀਂ ਇਕੱਲਾ ਲੈਂਗੁਏਜ ਨੇ ਨਹੀਂ, ਅਸੀਂ ਤੌਰ ਤਰੀਕੇ ਵੀ ਸਿੱਖੇ, ਹੈ ਨਾ, ਬਿਲਕੁਲ, ਅਤੇ ਉਹਨਾਂ ਤਰੀਕਿਆਂ ਦੇ ਨਾਲ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜੀ ਵੀ ਅਸੀਂ ਆਪਣੇ ਬੱਚਿਆਂ ਨੂੰ ਇੱਕ ਵਧੀਆ ਐਜੂਕੇਸ਼ਨ, ਉਹਨਾਂ ਨੂੰ ਸਮਾਜਿਕ ਤੌਰ 'ਤੇ, ਉਹਨਾਂ ਨੂੰ ਕਲਚਰਲ ਤੌਰ 'ਤੇ ਜੀ ਉਹਨਾਂ ਨੂੰ ਜੋੜੀਏ। ਹਾਂਜੀ, ਤਾਂ ਜੋ ਅੰਗਰੇਜ਼ੀ ਤਾਂ ਉਹਨਾਂ ਨੂੰ ਸਿੱਧੂ ਸਾਹਿਬ ਆਉਣੀ ਆਉਣੀ ਆ, ਉਹਨਾਂ ਦੀ ਮਾਤ ਭਾਸ਼ਾ ਹੋ ਗਈ, ਇਹ ਨਵਿਆਂ ਨੂੰ ਵੀ ਆਉਣੀ ਆ ਜੀ, ਉਹਨਾਂ ਨੂੰ ਵੀ ਆ, ਉਹਨਾਂ ਨੂੰ ਆਉਂਦੀ, ਉਹਨਾਂ ਨੇ ਸਿੱਖ ਲੈਣੀ ਆ, ਬਾਕੀ ਆਉਂਦੀ ਆ, ਉਹਨਾਂ ਨੂੰ ਆਉਂਦੀ ਆ, ਉਹਨਾਂ ਨੂੰ ਸਾਡੇ ਨਾਲੋਂ ਵੱਧ ਆਉਂਦੀ ਆ। ਸੋ ਉਹਦਾ ਮਸਲਾ ਇਹ ਬਣ ਜਾਂਦਾ ਹੈਗਾ, ਜਦੋਂ ਅਸੀਂ ਕਿਸੇ ਵੀ ਨੇਸ਼ਨ ਨੂੰ ਡਿਵੈਲਪ ਕਰਨਾ ਵਾ ਜਾਂ ਯੂਥ ਨੂੰ ਡਿਵੈਲਪ ਕਰਨਾ, ਹਾਂਜੀ, ਉਹਦੇ ਸਤੰਭ ਨੇ ਜਿਹੜੇ ਜਾਂ ਪਿੱਲਰ ਨੇ, ਹਾਂਜੀ, ਉਹਦੇ ਵਿੱਚ ਲੈਂਗੁਏਜ ਦੇ ਨਾਲ ਨਾਲ ਜਿਹੜਾ ਕਲਚਰ ਆ, ਹਾਂਜੀ, ਜਿਹੜੇ ਸਾਡੇ ਰੀਤੀ ਰਿਵਾਜ਼ ਨੇ, ਹਾਂਜੀ, ਉਹ ਤਾਂ ਅਸੀਂ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਹਾਂਜੀ, ਕਿਉਂਕਿ ਉਹਨਾਂ ਦੇ ਵਿੱਚ ਜਿਹੜੀ ਅਮੀਰੀ ਆ ਜੀ, ਉਹ ਜਿਹੜੇ ਕੁਆਲਿਟੀਜ਼ ਨੇ ਜੀ, ਉਹ ਇੱਕ ਵਧੀਆ ਇਨਸਾਨ ਬਣਾਉਣ ਦੇ ਵਿੱਚ ਸਹਾਈ ਹੁੰਦੀਆਂ ਨੇਗੀਆਂ ਜੀ। ਸੋ ਲੈਂਗੁਏਜ ਦਾ ਇੱਕ ਡਿਸਕ੍ਰੀਮੀਨੇਟ ਕਰਨਾ ਉਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ ਅਤੇ ਵਧੀਆ ਵੀ ਨਹੀਂ ਹੈ। ਹਾਂਜੀ, ਵੀ ਜਿਵੇਂ ਇੱਥੋਂ ਦੇ ਬੱਚੇ ਆ, ਹਾਂਜੀ, ਉਹਨਾਂ ਨੂੰ ਵੀ ਚਾਹੀਦਾ ਵਾ, ਹਾਂਜੀ, ਵੀ ਉਹ ਲੈਂਗੁਏਜ ਨੂੰ ਇਕੱਲਾ ਬੇਸ ਬਣਾ ਕੇ ਜੀ ਕਿਸੇ ਨੂੰ ਇਨਫੀਰੀਅਰ ਜਾਂ ਸੁਪੀਰੀਅਰ ਦਾ ਦਰਜਾ ਨਾ ਦੇ ਸਕਦੇ, ਉਹ ਵੀ ਕੋਸ਼ਿਸ਼ ਕਰਨ ਵੀ ਅਸੀਂ ਇਹਨਾਂ ਨੂੰ ਸਿਖਾਉਣਾ ਕਿਵੇਂ ਆ, ਕੋਆਪਰੇਟ ਕਿਵੇਂ ਕਰਨਾ ਵਾ, ਚਾਹੇ ਉਹ ਸਕੂਲ ਨੇ, ਚਾਹੇ ਉਹ ਯੂਨੀਵਰਸਿਟੀਆਂ ਨੇ, ਚਾਹੇ ਉਹ ਸਪੋਰਟਸ ਦੇ ਫੀਲਡ ਨੇ, ਤੇ ਚਾਹੇ ਉਹ ਜਿਹੜੀਆਂ ਮਰਜ਼ੀ ਗਤੀਵਿਧੀਆਂ ਨੇ, ਵੀ ਅਸੀਂ ਇਹਨਾਂ ਨੂੰ ਸਿਖਾ ਕੇ ਆਪਦੇ ਵਰਗਾ ਬਣਾਈਏ। ਤੁਹਾਡਾ ਕਹਿਣ ਦਾ ਭਾਵ ਹੈਗਾ ਜੀ ਬਈ ਟੀਮ ਵਰਕ ਹੋਣਾ ਚਾਹੀਦਾ, ਬਿਲਕੁਲ, ਇੱਕ ਦੂਜੇ ਨਾਲ ਸਹਿਯੋਗ ਹੋਣਾ ਚਾਹੀਦਾ, ਨਾ ਕਿ ਇੱਕ ਦੂਜੇ 'ਚੋਂ ਕਸੂਰ ਕੱਢ ਕੇ ਤੇ ਉਹ ਤੋਂ ਪਾਸੇ ਇੱਕ ਜਿਹੜੀਆਂ ਹੈਗੀਆਂ ਇੱਕ ਕੰਧਾਂ ਸਾਰੀਆਂ ਜਾਣ, ਇਹਦੀ ਬਜਾਏ ਸਹਿਯੋਗ ਹੋਵੇ। ਹਾਂਜੀ,
तो जो है ये इदा की गल बन जाए जी ये तो जो है सोने तो सुहागे वाली गल क्योंकि दोवें टीम जे एक टीम बन के कट्ठिया हो गए तो इतों का यूथ भी उतों का यूथ भी यही तो साडा ड्रीम आ यही तो असं कहने भी ये पूरा हो जाए आसमें रल मिल के जिथे साडे परिवार को फायदा होगा समाज को फायदा होगा उस देश को बहुत बड़ा फायदा होगा इन्हों दी तरक्कियों बड़ा इजाफा होगा उहदे नाल नाल जिहड़ा हैगा जी होर जिहड़े चैलेंज फेस कर रहे ने खास करके यूथ आ जी अपार्टमेंट जाओ जां होर जिथे मर्जी तुसीं वेखो तो साडे च डिवोर्स रेट बड़ा वध रहा जी की महसूस करदे हो सिद्धू साहब यह भी एक गंभीर मसला जां परिवारक हिंसा समाज का कल्ला यही नहीं कल्ले साडे समाज दे विच ही नहीं हैगा जिस तरीके दे नाल दुनिया जिस पेस दे नाल पिछले समय के दौरान वधी आ जां सोच ते विचारधारा दे विच फर्क आया वा जी ते उहदे विच सारियां कम्यूनिटीज़ ही इंपैक्ट होईयां वा जी ते पर उहदे नाल नाल साडी जिहड़ी कम्यूनिटी हैगी आ हाँ जी उहदे विच कल्ला डिवोर्स रेट नहीं हैगा हाँ जी उहदे विच हिंसा का मसला भी आ जांदा वा हाँ जी उहदे विच एक दूसरे के बिहेव का मसला भी आ जांदा वा हसबेंड वाइफ का हाँ जी जेंडर इशू भी मैं कह सकदा वा ठीक है ते जी ये जेंडर इशू भी हैगा वा हाँ जी ते जिहदे विच देखो सानू बहुत साल हो गए मैं ये नहीं कहिंदा भी इंप्रूवमेंट पहला नालों होई आ बहुत वधिया तरीके नाल जिहड़े कपल आ ओह रह रहे आ हना हाँ जी ते पर जदों असीं देखदे आ मैं तुहानू पहलां भी दस्सिया सी ज्यों ज्यों गिणती वधदी आ हाँ जी पापूलेशन वधदी आ नंबर वधना हाँ उहनां दे नंबर वधने लाजमी इट्स नैचुरल हाँ जी ते पर साडी कोशिश है जिहड़ी ओह ऑर्गेनाइजेशन दे तौर ते ते ओह मीडिया दे तौर ते हरेक बंदे दी जिहड़ा फर्ज आ ओह ओहदे प्रति निभाउणा ओहनू सोचणा ते ओहनू दसणा कोई इस तरह सोशल सर्विसिज है जो इहनां दे पीड़त ने चाहे ओह परिवारक हिंसा चाहे इदां दे डिवोर्स ने गे जां कोई उहनां दी लाइफ च आपस में हसबैंड वाइफ दी बहुत वधिया गई अंडरसटैंडिंग उन्हां ते कोई रिश्तेदार वालों जां पेरेंट्स वालों जां होर वालों इदां दा प्रभाव पाया जा रहा भई उन इहदी बजाय भी वह अपने आप ते फोकस करन भी साडी आपस में बहुत वधिया बनती है साडी जिंदगी बहुत वधिया गुजर रही है वह डिस्ट्रैक्ट हो जाते हैं बाहरलियां जिहड़ियां शक्तियां ने उन्हां दे एजेंडा खरीद के तो आ जिहड़ी लड़ाई हैगी उह घरे लै आउंदे नेगे कोई इहनूं ठल पाउण खातर इदां जिहड़ा कोई जथेबंदी है जिहड़ी इन्हां साडियां भाषावां विच सामने सर्विस दे सके देखो सिद्धू साहब गल ये हैगी आ जदों शुरुआत होंदी आ ओह दो जीआं तो ही होंदी होंदी आ उहनूं आपां कॉन्फलैक्ट भी कह दिंदे आ जी ओह थोड़ी सोच का कॉन्फलैक्ट ते ओह थोड़े रहन सहन का कई वारी जिहड़ियां जॉबां वा ओह भी इंपैक्ट करदियां कई वारी जिहड़ा बाहरला कल्चर आ बाहरले तौर तरीके आ ओह भी उहनां चीज़ां ते इंपैक्ट करदे हैगे आ सो सब तो जिहड़ी वड्डी चीज हैगी आ इस मसले दे विच ओह इह हैगी आ डायलॉग डायलॉग आपस विच ही डायलॉग करना बोलना ते उहदे समस्या बारे गल्लबात करनी उहदे विच इह कहा जांदा जदों किसे नूं भी लगे जी चाहे मैं नहीं कहिंदा हैगा भी कल्ले वूमन किसे नूं भी लगे दोनां दे विचों भी मैनूं लगदा वा भी इह ठीक नहीं है ते डायलॉग ओपन होणा जे उह पहली स्टेज ते ही ओपन हो जावे तां जिहड़े मसले आ उह छेती हल हो जांदे ते उह डायलॉग ओपननैस आ जिहड़ी उह आपस में ते संबंधत जिथे तुसीं बिलीव करदे हो जिथे तुसीं ट्रस्ट करदे हो भी इत्थों सानूं हैल्प मिल सकदी आ मैं इह कहूंगा भी पेरेंट्स थोड़े सब तों बैस्ट कौंसलर हुंदे हां जी फ्रेंड थोड़े कौंसलर हुंदे आ ਜਿਹੜੇ ਤੁਹਾਨੂੰ ਸਮਝਦੇ ਆ ਤੁਹਾਡੀ ਸੋਚ ਨੂੰ ਸਮਝਦੇ ਆ ਤੁਹਾਡੇ ਸੁਭਾਅ ਨੂੰ ਸਮਝਦੇ ਆ ਜੇ ਤੁਸੀਂ ਉਹਨਾਂ ਕੋਲੇ ਡਾਇਲੋਗ ਓਪਨ ਕਰਦੇ ਹੋ ਤੇ ਜਦੋਂ ਐਕਸਚੇਂਜ ਹੁੰਦੀ ਆ ਜਾਂ ਜਿਹੜੀਆਂ ਤੁਹਾਡੀਆਂ ਪ੍ਰੋਬਲਮ ਆ ਉਹ ਸੋਲਵ ਹੋ ਜਾਂਦੀਆਂ ਤੇ ਦੂਸਰੀ ਗੱਲ ਇਹ ਆ ਜਾਂਦੀ ਹੈ ਜਿਵੇਂ ਹੁਣ ਤੁਸੀਂ ਦੱਸਿਆ ਹੈਗਾ ਵਿਦ ਇਨ ਕਮਿਊਨਿਟੀ ਕਲਚਰ ਦਾ ਡਿਫਰੈਂਟ ਹੋਣਾ ਉਹ ਇੱਕ ਵੱਡਾ ਮਸਲਾ ਵਾ ਜਦੋਂ ਅਸੀਂ ਉਸ ਤਰੀਕੇ ਦੇ ਨਾਲ ਪਿੱਕ ਕਰ ਲੈਂਦੇ ਹਾਂ ਜਾਂ ਜੁੜ ਜਾਂਦੇ ਹਾਂ ਤੇ ਉਹ ਆਪਾਂ ਥੋੜੇ ਸਮੇਂ ਬਾਅਦ ਦੇਖਦੇ ਹਾਂ ਵੀ ਉਹ ਇੱਕ ਦੂਸਰੇ ਨਾਲ ਐਗਰੀ ਨਹੀਂ ਹੁੰਦੇ ਜੀ ਕਈ ਚੀਜ਼ਾਂ ਦੇ ਉੱਤੇ ਤੇ ਉਸ ਤੋਂ ਬਾਅਦ ਡਿਫਰੈਂਸ ਸ਼ੁਰੂ ਹੋ ਜਾਂਦੇ ਆ ਸੋ ਮੈਂ ਦੁਬਾਰਾ ਫਿਰ ਉਹਦੇ 'ਤੇ ਲੈ ਕੇ ਆਊਂਗਾ ਵੀ ਜੇ ਅਸੀਂ ਕਲਚਰ ਨੂੰ ਹੀ ਇੰਨਾ ਸਟਰੋਂਗ ਡਿਵੈਲਪ ਕਰ ਲਈਏ ਤੇ ਜਿਹੜੇ ਉਹ ਬੱਚੇ ਆ ਅੱਜ ਤੋਂ 5-7-10 ਸਾਲ ਨੂੰ ਇੱਕ ਦੂਜੇ ਦੇ ਉਹਨਾਂ ਨੇ ਸਾਥੀ ਬਣਨਾ ਵਾ ਉਹ ਇਹੋ ਜਿਹੀ ਸਟਰੋਂਗ ਕਲਚਰ ਅਤੇ ਬਿਲੀਵਸ ਦੇ ਨਾਲ
ਅਸਟੈਬਲਿਸ਼ ਹੋਣ ਜੀ, ਵੱਡੇ ਹੋਣ ਜੀ, ਤਾਂ ਜੋ ਉਹ ਇੱਕ ਦੂਸਰੇ ਨੂੰ ਇੰਨਾ ਸਮਝ ਸਕਣ ਵੀ ਇਹ ਜਿਹੜੇ ਰੇਟ ਨੇ ਸੈਪਰੇਸ਼ਨ ਦੇ ਜਾਂ ਡਾਈਵੋਰਸ ਦੇ, ਹਾਂ ਕਦੇ ਕਦੇ ਲਈ ਘੱਟ ਜਾਣ। ਕਦੇ ਇਸ ਤਰ੍ਹਾਂ ਦੀ ਗੱਲ ਵੀ ਪਹਿਲਾਂ ਡਿਸਕਸ਼ਨਾਂ 'ਚ ਆਉਂਦੀ ਸੀ ਵੀ ਜਿਹੜੇ ਕਜੋੜ ਰਿਸ਼ਤੇ ਹੁੰਦੇ ਆ, ਠੀਕ ਆ, ਹੁਣ ਤਾਂ ਇੱਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਬਹੁ ਗਿਣਤੀ ਜਿਹੜੇ ਰਿਸ਼ਤੇ ਹੈਗੇ ਨੇਗੇ ਹੁਣ ਪੜ੍ਹੇ ਲਿਖੇ ਮੁੰਡੇ ਕੁੜੀਆਂ ਆਉਂਦੇ ਨੇਗੇ, ਕੁਛ ਸਪਾਊਸ ਤੌਰ 'ਤੇ ਆਉਂਦੇ ਨੇ, ਕੁਛ ਜਾ ਕੇ ਵਿਆਹ ਕਰਵਾਉਂਦੇ ਨੇਗੇ, ਅਤੇ ਮਤਲਬ ਉਹਨਾਂ ਵਿੱਚ ਜਿਹੜਾ ਹੈਗਾ ਰੈਲੇਟਿਵ ਜੇ ਤੁਸੀਂ ਸਟੱਡੀ ਕਰਕੇ ਵੇਖੋ ਤਾਂ ਪਹਿਲਾਂ ਨਾਲੋਂ ਜ਼ਿਆਦਾ ਪ੍ਰੋਬਲਮਸ ਨੇ, ਜ਼ਿਆਦਾ ਡਿਵੋਰਸ ਰੇਟ ਨੇ, ਜਿਹੜਾ ਹੈਗਾ ਹੋਰ ਜਿਹੜੀਆਂ ਫੈਮਿਲੀ ਸਮੱਸਿਆਵਾਂ ਉਹ ਵੱਧ ਰਹੀਆਂ ਨੇ। ਇਹ ਬਿਲਕੁਲ ਠੀਕ ਹੈ, ਜਿੱਥੇ ਗਿਣਤੀ ਵਧੀ ਆ ਉੱਥੇ ਨੰਬਰ ਵਧਣਾ ਕੁਦਰਤੀ ਹੈ, ਹਾਂਜੀ, ਪਰ ਇਹ ਇੱਦਾਂ ਤਾਂ ਨਹੀਂ ਵੀ ਸਮਾਜ ਇੰਨਾ ਤੇਜ਼ੀ ਨਾਲ ਬਦਲ ਗਿਆ ਵੀ ਇੰਡੀਵਿਜੁਅਲਿਜ਼ਮ ਜਿਹੜਾ ਹੈਗਾ ਬਹੁਤ ਜ਼ਿਆਦਾ ਭਾਰੂ ਹੋ ਗਿਆ। ਪਹਿਲਾਂ ਕਲੈਕਟਿਵ ਥਾਟ ਸੀ, ਕਲੈਕਟਿਵ ਥਾਟ ਦਾ ਜਿਹੜਾ ਹੈਗਾ ਆਪਦਾ ਕੰਪਲੀਕੇਸ਼ਨ ਸੀ ਅਤੇ ਆਪਦੇ ਬੈਨੀਫਿਟ ਸੀ, ਜਿਸ ਤਰ੍ਹਾਂ ਪਰਿਵਾਰ ਸਾਂਝੇ ਸਨ, ਕੰਪਲੈਕਸ ਪਰਿਵਾਰ ਸਨ, ਮਾਂ ਪਿਓ ਨਾਲ ਰਹਿੰਦੇ ਸਨ, ਉਹਨਾਂ ਦੀ ਸਪੋਰਟ ਸੀ ਬੱਚੇ ਪਾਲਣ ਨੂੰ ਵੀ, ਅਤੇ ਹੁਣ ਜਿਹੜੀ ਹੈਗੀ ਹੈ ਕਿਤੇ ਨਾ ਕਿਤੇ ਜਿਹੜਾ ਉਸ ਜਿਹੜਾ ਸਟਰਕਚਰ ਹੈਗਾ ਫੈਮਿਲੀ ਦਾ ਉਹ ਏਡੀ ਛੇਤੀ ਮਤਲਬ ਡਿਜ਼ੋਲਵ ਹੋ ਗਿਆ, ਜਿਹੜਾ ਨਵਾਂ ਸਟਰਕਚਰ ਇੱਕ ਤਰ੍ਹਾਂ ਨਾਲ ਅਸੀਂ ਕਹੀਏ ਇਹਨੂੰ ਵੈਸਟਰਨ ਬੇਸਡ ਜਿਹੜਾ ਸਟਰਕਚਰ ਬਣਿਆ ਫੈਮਿਲੀ ਦਾ, ਉਹਨੂੰ ਜਾਂ ਤਾਂ ਫਿਰ ਅਡਾਪਟ ਕਰਨ 'ਚ ਅਤੇ ਉਹਦੀਆਂ ਜਿਹੜੀਆਂ ਲਿਮਿਟੇਸ਼ਨ ਨੇ ਉਹਨਾਂ ਨੂੰ ਭੁਗਤਾਉਣ ਵਿੱਚ ਸਾਡੀ ਕੋਈ ਕਮਜ਼ੋਰੀ ਬਣਦੀ ਆ। ਸਿੱਧੂ ਸਾਹਿਬ, ਇਹਦੇ ਵਿੱਚ ਇਹ ਹੈਗਾ ਵਾ ਵੀ ਇਹਨਾਂ ਚੀਜ਼ਾਂ ਦੇ ਵਿੱਚ ਇੱਕ ਫੈਕਟਰ ਕੰਮ ਨਹੀਂ ਕਰਦਾ ਹੈਗਾ, ਇਹਨਾਂ ਦੇ ਵਿੱਚ ਵੱਖ ਵੱਖ ਤਰੀਕੇ ਦੇ ਫੈਕਟਰ ਕੰਮ ਕਰਦੇ ਆ। ਜਿਵੇਂ ਤੁਸੀਂ ਦੱਸਿਆ ਸੀਗਾ ਵੀ ਹੁਣ ਐਜੂਕੇਸ਼ਨ ਵੀ ਹੈਗੀ ਆ, ਹੁਣ ਉਹ ਸਾਰਾ ਕੁਛ ਹੈਗਾ ਵਾ ਵੀ ਜਿਹੜਾ ਪਹਿਲਾਂ ਨਹੀਂ ਸੀਗਾ ਜੀ, ਪਰ ਉਹਦੇ ਨਾਲ ਨਾਲ ਜਿਹੜਾ ਮੈਂ ਮੌਜੂਦਾ ਸੰਸਾਰ ਕਹੂੰਗਾ ਜਿਹਨੂੰ ਆਪਾਂ ਮਟੀਰੀਅਲਿਸਟਿਕ ਵਰਲਡ ਵੀ ਕਹਿ ਦਿੰਦੇ ਜੀ, ਅਤੇ ਇਸ ਦੇ ਵਿੱਚ ਜਿਹੜੇ ਔਗਣ ਆ ਉਹ ਵੀ ਆਏ ਆ ਜੀ। ਉਹਦੇ ਵਿੱਚ ਹੁਣ ਜਿਵੇਂ ਆਪਾਂ ਪਰਵਰਿਸ਼ ਤੋਂ ਕਹਿ ਲੈਂਦੇ ਹਾਂ ਜੀ, 50 ਸਾਲ ਦੀ ਪਹਿਲਾਂ ਦੀ ਵੀ ਦੇਖ ਲਓ, ਸਾਡੇ ਮਾਪਿਆਂ 'ਚ ਦੇਖ ਲਓ, ਸਾਡੇ ਬਜ਼ੁਰਗਾਂ 'ਚ ਦੇਖ ਲਓ ਜੀ, ਮੈਂ ਇੱਕ ਫੈਕਟਰ ਦਊਂਗਾ ਟੋਲਰੈਂਸ, ਸੋਸਾਇਟੀ ਬਦਲ ਗਈ, ਸਹਿਣਸ਼ੀਲਤਾ ਜੀ, ਜਿਹੜੀ ਸਹਿਣਸ਼ੀਲਤਾ ਵਾ ਉਹ ਘਟੀ ਆ ਜੀ। ਸੋ ਇਹ ਇੱਕ ਵੱਡਾ ਪੱਖ ਆ ਇਸ ਰਿਲੇਸ਼ਨ ਦੇ ਵਿੱਚ ਟੋਲਰੈਂਸ ਦਾ, ਟੋਲਰੈਂਸ ਦਾ ਘਟਣਾ ਵਾ ਜਿਹੜਾ ਜੀ, ਤੇ ਸੈਕਰੀਫਾਈਸ ਉਹਦੇ ਨਾਲ ਘਟਦੀ ਆ। ਅੱਗੇ ਅਸੀਂ ਦੇਖਦੇ ਆਏ ਆ ਵੀ ਜਦੋਂ ਕੋਈ ਛੋਟੀ ਮੋਟੀ ਗੱਲ ਹੋ ਜਾਣੀ ਜੀ ਤਾਂ ਉਹ ਟੋਲਰੈਂਸ ਤੇ ਸਹਿਣਸ਼ੀਲਤਾ ਸੀਗੀ, ਐਡਜਸਟਮੈਂਟ ਬਣਦੀ ਸੀ, ਉਹ ਤੋਂ ਗਾਹਾਂ ਜ਼ਿੰਦਗੀ ਤੁਰਦੀ ਰਹਿੰਦੀ ਸੀ ਜੀ, ਤੇ ਉਹਦੇ ਵਿੱਚ ਸੈਕਰੀਫਾਈਜ਼ ਵੀ ਸੀਗਾ ਜੀ ਬਈ ਮੈਂ ਘੱਟ ਲੈ ਲਵਾਂ ਹਾਂਜੀ ਜਾਂ ਮੈਂ ਘੱਟ ਕਰ ਲਵਾਂ ਜੀ ਤੇ ਜਾਂ ਮੈਂ ਵੱਧ ਕਰ ਲਵਾਂ ਜੀ, ਤੇ ਉਹ ਸੈਕਰੀਫਾਈਜ਼ ਦਾ ਸੀਗਾ ਤੇ ਜਿਹੜਾ ਕਿ ਉਹ ਘਟਿਆ ਵਾ ਜੀ। ਤੇ ਇਹਨਾਂ ਵਿਸ਼ਿਆਂ ਨੂੰ ਦੇਖਦੇ ਹੋਏ ਜਿਹੜੀ ਆਪਾਂ ਹੁਣ ਰਿਸਰਚ ਕਹਿੰਦੇ ਹਾਂ ਜੀ ਜਾਂ ਜਿਹੜੇ ਲੋਕ ਕੰਮ ਕਰਦੇ ਆ ਇਹਦੇ ਉੱਤੇ ਉਹ ਵੀ ਭਲੀ ਭਾਂਤ ਜਾਣਦੇ ਆ ਵੀ ਹੁਣ ਮੌਜੂਦਾ ਸੰਸਾਰ ਦੇ ਵਿੱਚ ਇਹਨਾਂ ਚੀਜ਼ਾਂ ਦੀ ਜਿਹੜੀ ਘਾਟ ਆ ਯੰਗ ਜਨਰੇਸ਼ਨ ਦੇ ਵਿੱਚ ਹੈਗੀ ਆ। ਸੋ ਦੁਬਾਰਾ ਤੋਂ ਫਿਰ ਉਹਨਾਂ ਜਿਵੇਂ ਮੈਂ ਪਹਿਲਾਂ ਦੱਸਿਆ ਸੀ ਉਹਨਾਂ ਚੀਜ਼ਾਂ ਨੂੰ ਅਸਟੈਬਲਿਸ਼ ਕਰਨ ਲਈ ਤੇ ਉਹਨਾਂ ਦੇ ਉੱਤੇ ਸਾਨੂੰ ਕੰਮ ਕਰਨਾ ਜ਼ਰੂਰੀ ਆ ਤੇ ਕੰਮ ਕਰਨਾ ਬਣਦਾ ਵਾ ਤੇ ਉਹਨਾਂ ਨੂੰ ਅੰਡਰਸਟੈਂਡ ਕਰਨਾ ਤੇ ਯੂਥ ਨੂੰ ਉਹਨਾਂ ਨੂੰ ਦੱਸਣਾ ਉਹਨਾਂ ਨੂੰ ਇਨਵੋਲਵ ਕਰਨਾ। ਤੋ ਇਨਵੋਲਵਮੈਂਟ ਤੋਂ ਭਾਵ ਮੇਰੀ ਇਹ ਹੈਗੀ ਆ ਵੀ ਜਦੋਂ ਤੁਸੀਂ ਕਹਿੰਦੇ ਹੋ ਨਾ ਵੀ ਇੱਕ ਕੰਪਲੀਟ ਸ਼ਖਸੀਅਤ ਤੇ ਕੰਪਲੀਟ ਪਰਸਨੈਲਿਟੀ ਦਾ ਉਭਾਰ ਜੀ, ਉਹਦੇ ਵਿੱਚ ਜ਼ਿੰਦਗੀ ਦੇ ਵਿੱਚ ਇੱਕ ਪੱਖ ਕਦੇ ਕੰਮ ਨਹੀਂ ਕਰਦਾ ਬਿਲਕੁਲ। ਸੋ ਸਾਡੀ ਜ਼ਰੂਰਤ ਤੇ ਜਿਹੜਾ ਫੋਕਸ ਆ ਮਾਪਿਆਂ ਦੇ ਤੌਰ 'ਤੇ ਹਾਂਜੀ ਸੰਸਥਾਵਾਂ ਦੇ ਤੌਰ 'ਤੇ ਜੀ ਉਹ ਇਹ ਚਾਹੀਦਾ ਵਾ ਵੀ ਅਸੀਂ ਇੱਕ ਆਉਣ ਵਾਲੀ ਨਸਲ ਨੂੰ ਇੱਕ ਪਰਪੱਕ ਤੇ ਕੰਪਲੀਟ ਪਰਸਨੈਲਿਟੀ ਬਣਾ ਕੇ ਪੇਸ਼ ਕਰੀਏ ਤਾਂ ਜੋ ਜਿਹੜੇ ਉਹਨਾਂ ਦੇ ਜੋੜ ਆ ਉਹ ਇਹਨਾਂ ਕੁਆਲਿਟੀਜ਼ ਦੇ ਬੇਸ 'ਤੇ ਹੋਣ ਤੇ ਉਹ ਟੁੱਟਣ ਨਾ ਖਿੜਕਣ ਨਾ ਤੇ ਉਹ ਉਸ ਤਰੀਕੇ ਦੇ ਮਾਪੇ ਬਣ ਕੇ ਪੇਸ਼ ਹੋਣ ਤੇ ਆਪਦੀ ਅਗਲੀ ਜਨਰੇਸ਼ਨ ਨੂੰ ਵੀ ਉਹ ਉਵੇਂ ਸੰਭਾਲਣ। ਬਿਲਕੁਲ ਜੀ, ਅੰਡਰਸਟੈਂਡਿੰਗ ਅਤੇ ਜਿਹੜੀ ਟੋਲਰੈਂਸ ਹਾਂਜੀ ਬਹੁਤ ਵੱਡੇ ਗੁਣ ਨੇ ਜ਼ਿੰਦਗੀ 'ਚ, ਜਿਹੜਾ ਹੈਗਾ ਬੜਾ ਕੁਛ ਜਿਹੜਾ ਹੈਗਾ ਉਹਦੇ ਨਾਲ ਗੁਜ਼ਰ ਜਾਂਦਾ। ਜਿਸ ਤਰ੍ਹਾਂ ਪੰਜਾਬੀ ਦੀ ਪੁਰਾਣੀ ਕਹਾਵਤ ਸੀਗੀ ਜੀ, ਇੱਕ ਚੁੱਪ ਅਤੇ ਸੌ ਸੁੱਖ, ਉਹਦਾ ਮੋਮੈਂਟਲੀ ਮਤਲਬ ਇਹੀ ਸੀ ਬਈ ਜੇ ਪਰਿਵਾਰ ਦਾ ਇੱਕ ਮੈਂਬਰ ਤਾਓ 'ਚ ਆਇਆ ਹੋਇਆ ਤਾਂ ਦੂਸਰਾ ਮੋਮੈਂਟਲੀ ਜੇ ਆਪਦੇ ਆਪ ਨੂੰ ਬਾਹਰ ਕੱਢ ਲਵੇ ਉਹ ਡਿਸਕਸ਼ਨ 'ਚੋਂ, ਹਾਰਟ ਡਿਸਕਸ਼ਨ 'ਚੋਂ, ਬਿਲਕੁਲ, ਜਾਂ ਬਾਹਰ ਗੇੜਾ ਕੱਢਣ ਚਲਾ ਜਾਵੇ। ਅਕਸਰ ਗੋਰੇ ਇੱਥੋਂ ਦੇ ਕਹਿੰਦੇ ਨੇਗੇ ਵੀ ਜੇ ਤੁਹਾਡੀ ਆਪਸ ਮੇ ਕੋਈ ਕਿਸੇ ਗੱਲੋਂ ਭੜੰਤ ਹੋ ਗਈ ਪਰਿਵਾਰਕ ਤੌਰ 'ਤੇ ਤਾਂ ਇੱਕ ਪਰਿਵਾਰ ਦਾ ਮੈਂਬਰ ਜਿਹੜਾ ਹੈਗਾ ਜੇ ਉਹ ਸਾਈਟ ਛੱਡ ਦੇਵੇ, ਲੋਕੇਸ਼ਨ ਛੱਡ ਦੇਵੇ, ਬਾਹਰ ਚਲਾ ਜਾਵੇ
ਤਾਂ ਉਹਦੇ ਨਾਲ ਬੜਾ ਕੁਛ ਜਿਹੜਾ ਹੈਗਾ ਆਉਣ ਤੱਕ ਪੂਰਾ ਕਾਮ ਡਾਊਨ ਬਿਲਕੁਲ ਹੋ ਜਾਂਦਾ। ਹਾਂਜੀ, ਬਹੁਤ ਵਾਰ ਜਿਹੜੀ ਹੈਗੀ ਹੈ ਮਿਸਅੰਡਰਸਟੈਂਡਿੰਗ ਹੁੰਦੀ ਆ, ਉਹ ਵੀ ਟਾਈਮ ਨਾਲ ਦੂਰ ਹੋ ਜਾਂਦੀ ਹੈਗੀ, ਪਰ ਜਿਹੜੇ ਮਸਲਾ ਵੱਧਦਾ ਨਹੀਂ ਉਦੋਂ। ਨਹੀਂ ਬਿਲਕੁਲ, ਇਹ ਇਹਨੂੰ ਆਪਾਂ ਕੰਟਰੋਲਿੰਗ ਫੈਕਟਰ ਕਹਿ ਦਿੰਦੇ ਹਾਂ। ਕੰਟਰੋਲਿੰਗ ਫੈਕਟਰਾਂ ਦੇ ਵਿੱਚ ਇਹ ਇੱਕ ਚੀਜ਼ ਆਉਂਦੀ ਹੁੰਦੀ ਹੈ ਵੀ ਇਹਨੂੰ ਡਿਫਿਊਜ਼ ਕਰਨਾ ਅਤੇ ਪਹਿਲੀ ਸਟੇਜ ਦੇ ਉੱਤੇ ਹੀ ਉਹਨੂੰ ਉਸ ਤਰੀਕੇ ਨਾਲ ਲੈਣਾ ਵੀ ਉਹ ਚੀਜ਼ ਵੱਧ ਨਾ ਸਕੇ ਅਤੇ ਉਹਦਾ ਰੂਪ ਇਹੋ ਜਿਹਾ ਅਖਤਿਆਰ ਨਾ ਹੋ ਜਾਵੇ ਵੀ ਉਹ ਜ਼ਿੰਦਗੀਆਂ ਜਿਹੜੀਆਂ ਦੋ ਆ ਉਹ ਇੱਕ ਦੂਸਰੇ ਤੋਂ ਪਾਸੇ ਹੋ ਜਾਣ ਅਤੇ ਉਹਨਾਂ ਦਾ ਉਹਨਾਂ 'ਤੇ ਵੀ ਅਸਰ ਪਵੇ ਅਤੇ ਆਉਣ ਵਾਲੇ ਜਿਹੜੇ ਬੱਚੇ ਆ ਉਹਨਾਂ 'ਤੇ ਵੀ ਅਸਰ ਪਵੇ, ਕਿਉਂਕਿ ਖਾਸ ਤੌਰ 'ਤੇ ਇਹ ਦੇਖਿਆ ਜਾਂਦਾ ਵਾ ਸਭ ਤੋਂ ਵੱਧ ਜਿਹੜਾ ਇੰਪੈਕਟ ਆ ਉਹ ਬੱਚਿਆਂ 'ਤੇ ਹੁੰਦਾ ਜੇ ਉਹ ਇਨਵੋਲਵ ਹੋਣ ਅਤੇ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਉਹ ਇੱਕ ਮੈਂ ਉਹਨੂੰ ਕਹੂੰਗਾ ਵੀ ਅਧੂਰੀ ਜ਼ਿੰਦਗੀ ਰਹਿ ਜਾਂਦੀ ਆ ਜਿਹਦੇ ਵਿੱਚ ਬਚਪਨ ਦੇ ਵਿੱਚ ਮਾਪਿਆਂ ਦਾ ਪਿਆਰ ਮਿਲਣਾ ਅਤੇ ਉਹਨਾਂ ਦੀ ਗਾਈਡੈਂਸ ਮਿਲਣੀ ਅਤੇ ਉਹਨਾਂ ਤੋਂ ਵਾਂਝੇ ਬੱਚੇ ਜਦੋਂ ਗਾਹਾਂ ਸਮਾਜ ਦੇ ਵਿੱਚ ਵਿਚਰਦੇ ਆ ਅਤੇ ਉਹ ਕੁਦਰਤੀ ਤੌਰ 'ਤੇ ਜਿਹੜੇ ਹੈਗੇ ਆ ਉਹ ਦੂਸਰਿਆਂ ਨਾਲੋਂ ਵੱਖਰੇ ਹੋਣਗੇ ਅਤੇ ਉਹ ਇੱਕ ਵੱਡਾ ਵਿਸ਼ਾ ਹੈਗਾ ਵਾ। ਸੋ ਕੋਸ਼ਿਸ਼ ਇਹ ਹੋਣੀ ਚਾਹੀਦੀ ਆ ਵੀ ਹਸਬੈਂਡ ਵਾਈਫ ਦੇ ਵਿੱਚ। ਬਾਕੀ ਦੂਸਰਾ ਇਹ ਆ ਵਿਟਨੈਸ ਜਿਹਨੂੰ ਆਪਾਂ ਕਹਿੰਦੇ ਹਾਂ, ਵਿਟਨੈਸ ਇਹ ਹੁੰਦੇ ਆ ਰਿਲੇਸ਼ਨ ਦੇ ਵਿਟਨੈਸ। ਜਦੋਂ ਆਪਾਂ ਗੱਲ ਕਰਦੇ ਹਾਂ, ਜਦੋਂ ਆਪਾਂ ਬੜੇ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਪਾਲਿਆ, ਉਹਨਾਂ ਨੂੰ ਇੱਕ ਦੂਜੇ ਦੇ ਨੇੜੇ ਆਏ, ਉਹ ਉਹਨਾਂ ਦੇ ਰਿਲੇਸ਼ਨ ਅਸਟੈਬਲਿਸ਼ ਹੋਏ ਤੇ ਉਹਨਾਂ ਨੇ ਆਪਦਾ ਵਿਆਹ ਦਾ ਰੂਪ ਧਾਰਨ ਕੀਤਾ ਹਸਬੈਂਡ ਵਾਈਫ ਦੇ ਤੌਰ 'ਤੇ ਨਿਭਾਉਣ ਦਾ, ਉਹਦੇ ਵਿੱਚ ਜਿਹੜੇ ਮਾਪੇ ਆ ਜਾਂ ਜਿਹੜੇ ਆਲੇ ਦੁਆਲੇ ਦੇ ਲੋਕ ਆ ਉਹਨਾਂ ਨੂੰ ਮੈਂ ਕਹਿਣਾ ਹੁੰਦਾ ਵੀ ਇਹ ਗਵਾਹ ਨੇ ਜੀ, ਇਹ ਗਵਾਹ ਨੇ ਅਤੇ ਵੀ ਇਹ ਬੱਚਾ ਇਸ ਤਰੀਕੇ ਦਾ ਆਹਾ। ਹਾਂਜੀ, ਉਹ ਜਿਹੜੇ ਵਿਟਨੈਸ ਨੇ ਉਹ ਕਾਫੀ ਲੰਬੇ ਸਮੇਂ ਤੱਕ ਤੇ ਜ਼ਿੰਦਗੀ ਭਰ ਤੁਹਾਡੀ ਸਹਾਇਤਾ ਕਰਦੇ ਰਹਿੰਦੇ ਤੇ ਜੇ ਕੋਈ ਤੁਹਾਡੇ ਵਿੱਚ ਪ੍ਰੋਬਲਮ ਪਾਉਂਦੀਆਂ ਵਾ ਤੇ ਹੁਣ ਵਿਚੋਲੇ ਦਾ ਰੋਲ, ਹਾਂਜੀ ਮਾਫ ਕਰਨੀ, ਵਿਚੋਲੇ ਦਾ ਰੋਲ ਇਸ ਕਰਕੇ ਬੜਾ ਅਹਿਮ ਹੁੰਦਾ ਸੀ। ਹਾਂਜੀ, ਐਟ ਲੀਸਟ ਇਨੀਸ਼ੀਅਲ ਸਟੇਜ ਤੇ ਜਦੋਂ ਆਪਸ ਮੇਂ ਕੋਈ ਇੱਦਾਂ ਪਰਿਵਾਰਾਂ 'ਚ ਜਾਂ ਹਸਬੈਂਡ ਵਾਈਫ 'ਚ ਇੱਦਾਂ ਦੀ ਗੱਲ ਬਣਦੀ ਸੀ ਜੇ ਪਰਿਵਾਰ ਤੋਂ ਮਸਲੇ ਨਹੀਂ ਸੀ ਸੁਲਝਦੇ ਤਾਂ ਤਕਰੀਬਨ ਜਿਹੜਾ ਹੈਗਾ ਮਿਡਲ ਮੈਨ ਸੀ ਜਿਹੜਾ ਵਿਚੋਲਾ ਵਿਚੋਲੀ ਉਹਨਾਂ ਕੋਲ ਜਿਹੜਾ ਹੈਗਾ ਮਸਲਾ ਚਲਾ ਜਾਂਦਾ ਸੀ। ਯੂਜਲੀ ਉਹ ਵੱਡੀ ਉਮਰ ਦੇ ਸਨ, ਜ਼ਿੰਦਗੀ ਦਾ ਤਜ਼ਰਬਾ ਹੁੰਦਾ ਸੀ, ਸਮਾਜ 'ਚ ਵਿਚਰਨ ਦਾ ਤਜ਼ਰਬਾ ਹੁੰਦਾ ਸੀ। ਉਹ ਦੋ ਧਿਰਾਂ ਨੂੰ ਸਮਝਾ ਬੁਝਾ ਕੇ ਅਤੇ ਜਿਹਨੂੰ ਕਹਿਣ ਦੀ ਲੋੜ ਸੀ ਉਹਨੂੰ ਕਹਿ ਕੇ ਵੀ ਗੱਲ ਜਿਹੜੀ ਹੈਗੀ ਬਹੁਤ ਹੱਦ ਤੱਕ ਦੁਬਾਰਾ ਜਿਹੜੀ ਹੈਗੀ ਹੈ ਚਾਲੂ ਹੋ ਜਾਂਦੀ ਸੀ। ਨਹੀਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ। ਅਗੇਨ ਉਹਦੇ ਵਿੱਚ ਫਿਰ ਇਹੀ ਗੱਲਾਂ ਆਉਂਦੀਆਂ ਹੈਗੀਆਂ ਸ਼ੁਰੂ ਤੋਂ ਸਕੂਲਿੰਗ ਤੋਂ ਲੈ ਕੇ ਜੇ ਇੱਥੋਂ ਦੇਖੋ ਇਹਨਾਂ ਦਾ ਸਕੂਲਿੰਗ ਸਿਸਟਮ ਬੜਾ ਵਧੀਆ ਇਹਨਾਂ ਦੇਸ਼ਾਂ ਦਾ ਜੀ। ਇਹ ਇਹਨਾਂ ਰਿਸ਼ਤਿਆਂ ਬਾਰੇ, ਰਿਲੇਸ਼ਨਾਂ ਬਾਰੇ ਤੁਹਾਨੂੰ ਪਹਿਲੀ ਸਿੱਖਿਆ ਤੋਂ ਹੀ ਦੱਸਣਾ ਸ਼ੁਰੂ ਕਰ ਦਿੰਦੇ ਆ, ਜਿਹੜਾ ਕਿ ਬੜਾ ਹੈਲਥੀ ਪਾਰਟ ਆ। ਹਾਂਜੀ, ਤੇ ਪਰ ਉਹਦੇ ਨਾਲ ਨਾਲ ਜਿਹੜਾ ਇੱਕ ਡਿਫਰੈਂਸ ਆਉਂਦਾ ਵਾ ਜਿੱਥੇ ਕਨਫਲਿਕਟ ਪੈਦਾ ਹੁੰਦੇ ਆ, ਹਾਂਜੀ, ਉਹ ਇਹ ਹੈਗਾ ਵੀ ਕਈ ਵਾਰੀ ਅਸੀਂ ਉਹਨਾਂ ਨੂੰ ਉਹ ਚੀਜ਼ਾਂ ਕਲਚਰਲ ਤੌਰ 'ਤੇ ਦੱਸ ਨਹੀਂ ਸਕੇ ਜੀ, ਅਤੇ ਉਹ ਅਧੂਰੀਆਂ ਰਹਿ ਗਈਆਂ ਜੀ, ਜਿਹੜੀਆਂ ਕਿ ਸਹਾਈ ਹੁੰਦੀਆਂ ਨੇ ਜੀ ਤੁਹਾਡੀ ਨਿੱਜੀ ਜ਼ਿੰਦਗੀ ਦੇ ਵਿੱਚ ਅਤੇ ਗ੍ਰਸਥੀ ਜ਼ਿੰਦਗੀ ਦੇ ਵਿੱਚ ਜੀ, ਜੋ ਅਪਲਾਈ ਹੁੰਦੀਆਂ ਅਤੇ ਤੁਸੀਂ ਵਧੀਆ ਤਰੀਕੇ ਨਾਲ ਰਹਿ ਸਕਦੇ।